सुन रहे रेडियो चंद परदेसी। शिकागो दा जो दोस्तों ऐसी एक पैगाम रेडियो चंद परदेसी वालों आवाज दी मार्फत रेडियो चंद परदेसी नाल जुड़े हुए बहुत ही सत्कार ते दानश्वर दोस्तों तुहाडी खिदमत च साडे मसले ते सांझां दे प्रोग्राम दी अगली किश्त लैके हाजिर होया हां। मैं हाँ आप जी का मेजबान गुरबचन मान। प्रोग्राम विच आप सब दा स्वागत है, आदाब नमस्कार, सत श्री अकाल, सलाम अलैकुम। दोस्तों मैनू ए दसन च बहुत फख्र महसूस हो रहा है कि डॉक्टर और प्रोफेसर मोहतरमा आसमा कादरी जी मेरे इस प्रोग्राम दे खास मेहमान दे तौर ते अपीर हो रहे ने। प्रोफेसर आसमा कादरी जी अदीब हस्ती हैं, इन्होंने अपनी डॉक्टरेट की डिग्री यूनिवर्सिटी ऑफ पंजाब लाहौर तो मुकम्मल की है। पंजाबी जुबान के पसार लई माणमत्ता कारज कर रहे ने। डॉक्टर कादरी जी इन्होंने लैक्चर अमरीका कैनेडा बरतानिया दे लोग यूनिवर्सिटियां विखे बड़े चा नाल सुनते ने। इन्हां दी कलम तो 11 किताबां छाया हुईयां ने। बाबा फरीद, कबीर, गुरु नानक, सूफी बुले शाह कलाम सुन लई इन्हां तो जे पॉसिबल हो सके तो बहुत अपने आप विच एक बहुत वड्डी गल हुंदी है। इन्हां दे लैक्चर दी पेशकारी दा एक स्टाइल, एक बाकमाल लहजा सो जो अपने आप विच सिखर है। सो मैनू यह दसन च खुशी नसीब हो रही है कि मोहतरमा प्रोफेसर आसमा कादरी जी मेरे नाल लाइन दे उपर जुड़ चुके ने। मैं उन्होंने अपने वालों अदारा चंद परदेसी वालों और सुन रहे सूझवान स्रोतों की तरफों प्रोग्राम विच शमूलियत लई शुक्रगुजार हां। प्रोफेसर आसमा कादरी जी, तुसी रेडियो चंद परदेसी दे स्रोता समूह नूं मुखातब हो जी, की कहना चाहोगे जी? जी बहुत शुक्रिया गुरबचन मान जी, चंद परदेसी रेडियो सुनन वालियां दी भी मेहरबानी कि उन्होंने दोबारा किया ते असी आ गए हां। जो बंदा सरदा है उसी सब दे नाल सांझा कर लैने हां। जी अज दा असल विच बहुत मौजू भी बहुत कमाल है कि नाज़िम हुसैन सैयद साहब उन्हां दे कलाम बारे तुसी रोशनी पाओगे जो अपने आप विच साडे वास्ते एक बहुत ही सुनन वाली गल हैगी है। जिथों भी चाहो अपनी गल शुरू कर सकते हो और असी अपनी पूरी एकाग्रता नाल उसनूं सुनन दा यतन करांगे। जी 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 बहुत शुक्रिया गुरबचन मान जी ते सब सुनन वालियां नूं जी आयां नूं। नज़म हुसैन सैयद साहब दी किताब है जी ख्याल के ख्याल। ते इस किताब विच एक छोटी जिनी नज़म है, नज़म नूं असी कह सकने आ कि छोटा जिना जोड़ है, साडा पंजाबी दा लफ्ज़ है जोड़, शायरी लई वरतींदा है। ते छोटा जिना जोड़ उन्हां लिखे चार लाइना दा, चार मिसरियां दा। ते साडी क्योंकि इत्थे संगत होंदी है नज़म साहब दे कोल पिछले 50 वर्यां तो, हर हफ्ते सारे इकट्ठे होने आ, कोई शायरी, कोई काफी, कोई दौड़ा, कोई एक चीज लैके उन्हें सारे पढ़ने आ, पढ़ के फिर सारे उदे उत्ते अपने अपने विचार सांझे करदे ने, ते फिर उदे बाद सारे उन्हें गाउंदे ने। ते ऐसा करके ऐ संगत जिहड़ी ए चलदी है। एदे विच ही असी क्लासिकल शायरी नूं भी पढ़ने आ, ते जो नज़म हुसैन सैयद होरां दा कलाम है ओनू भी पढ़ने आ। सो पिछले संडे नूं नज़म साहब दी नज़म सी जिहड़ी असी पढ़नी सी संगत विच, जबरू नाई दा चूंडी तप्पा। ते नज़म दे बारे कुछ कोई 5-8 मिनट दी विचार सांझ असी पाई। ते सोशल मीडिया सानू ते आंदा नहीं कोई बहुत ज्यादा वर्तना ते ना ही इनू चलाना। ते ओ बहुत मिलन वाले सुनन वालियां ने कहा कि नहीं असी होर लोगां दे नाल सांझा करना चाहने आ, ते इनू तुसी साडे नाल शेयर करो फेसबुक ते पाके।
ਉਹ ਫਿਰ ਜਿਵੇਂ ਅੱਧੀ ਪਚੱਧੀ ਸਮਝ ਸੀ ਉਹਨੂੰ ਫੇਸਬੁੱਕ ਤੇ ਅਪਲੋਡ ਕਰਕੇ ਤੇ ਸ਼ੇਅਰ ਕਰ ਦਿੱਤਾ। ਤੇ ਫਿਰ ਗੁਰਬਚਨ ਮਾਨ ਹੋਰਾਂ ਦਾ ਫੋਨ ਆਇਆ ਕਿ ਜੀ ਅਸੀਂ ਇਸ ਨਜ਼ਮ ਦੇ ਉੱਤੇ ਗੱਲ ਕਰਨਾ ਚਾਹੁੰਦੇ ਹਾਂ। ਤੇ ਬਸ ਅੱਜ ਅਸੀਂ ਨਜ਼ਮ ਸਾਹਿਬ ਦੀ ਇਸੇ ਕਿਤਾਬ ਦੀ ਇਸ ਨਜ਼ਮ ਉੱਤੇ ਔਰ ਅਗਰ ਕੋਈ ਵੇਲਾ ਹੋਇਆ ਤੇ ਫਿਰ ਇੱਕ ਦੋ ਹੋਰ ਨਜ਼ਮਾਂ ਦੇ ਬਾਰੇ ਅਸੀਂ ਕੋਈ ਸੋਚ ਵਿਚਾਰ ਕਰਨ ਦਾ ਆਰ ਕਰਾਂਗੇ। ਬਹੁਤ ਬਿਹਤਰ ਜੀ। ਜੀ ਨਜ਼ਮ ਸਾਹਿਬ ਨੇ ਜਿਹੜੇ ਉਹ ਸ਼ਾਇਰੀ ਲਿਖਦੇ ਨੇ, ਡਰਾਮਾ ਲਿਖਦੇ ਨੇ ਤੇ ਪਰਖ ਪੜਚੋਲ ਕਰਦੇ ਨੇ ਸਾਡੇ ਕਲਾਸੀਕਲ ਲਿਟਰੇਚਰ ਪੂਰੇ ਦੀ। ਤੇ ਨਜ਼ਮ ਅਸੀਂ ਪੜ੍ਹਦੇ ਨੇ ਆ ਜੀ। ਨਜ਼ਮ ਦਾ ਸਰਨਾਵਾ ਹੈ ਜਬਰੂ ਨਾਈ ਦਾ ਚੂੰਡੀ ਥੱਪਾ। ਭਰਮ ਜਿਹੀ ਕੋਈ ਵੇਦਣ ਨਹੀਂ, ਭਰਮ ਜਿਹੀ ਕੋਈ ਵੇਦਣ ਨਹੀਂ, ਕੋਈ ਦਾਰੂ ਨਹੀਂ ਨਿਰਵਾਰ ਜਿਹਾ, ਆਰ ਬਿਨਾ ਕੋਈ ਤੱਤ ਨਹੀਂ, ਆਰ ਬਿਨਾ ਕੋਈ ਤੱਤ ਨਹੀਂ, ਗੁਰਮੁਰਸ਼ਦ ਨਹੀਂ ਇਨਕਾਰ ਜਿਹਾ। ਜੀ ਤੇ ਪਹਿਲੇ ਅਸੀਂ ਸਰਨਾਵੇ ਨੂੰ ਦੇਖ ਲਈਏ। ਜਬਰੂ ਨਾਈ ਸ਼ਾਇਦ ਸਾਰੇ ਸੁਣਨ ਵਾਲਿਆਂ ਲਈ ਨਵਾਂ ਹੋਵੇ, ਪਰ ਇੱਥੇ ਸਾਡੇ ਅੰਗਰੇਜ਼ ਰਾਜ ਦੇ ਨਾਭਰਾਂ ਦੇ ਵਿੱਚ ਜਬਰੂ ਨਾਈ ਦਾ ਨਾਂ ਬਹੁਤ ਖਾਸ ਹੈ। ਨਿਜ਼ਾਮ ਲੋਹਾਰ ਤੇ ਸੂਝਾ ਤੇ ਜਬਰੂ ਨਾਈ ਇਹਨਾਂ ਤਰ੍ਹਾਂ ਨੇ ਪਾਰਟੀ ਬਣਾਈ ਅੰਗਰੇਜ਼ ਰਾਜ ਦੇ ਖਿਲਾਫ਼, ਆਜ਼ਾਦੀ ਲਈ ਲੜੇ ਔਰ ਜੋ ਜੋ ਯਤਨ ਕਰ ਸਕਦੇ ਸਨ ਇਹਨਾਂ ਨੇ ਕੀਤੇ। ਉਹਦੇ ਵਿੱਚ ਸੂਝਾ ਹੈ ਜਿਹੜਾ ਉਹਨੇ ਥੋੜੀ ਜਿੰਨੀ ਗੱਦਾਰੀ ਕੀਤੀ ਤੇ ਨਿਜ਼ਾਮ ਲੋਹਾਰ ਹੈ ਜਿਹੜਾ ਉਹਨੂੰ ਉਹਨੇ ਫੜਵਾਉਣ ਦੀ ਕੋਸ਼ਿਸ਼ ਕੀਤੀ। ਤੇ ਕੋਈ 48 ਘੰਟੇ ਮੁਕਾਬਲਾ ਹੋਇਆ ਔਰ ਨਿਜ਼ਾਮ ਲੋਹਾਰ ਮਾਰਿਆ ਗਿਆ। ਸੂਝੇ ਦੀ ਮਾਂ ਨੇ ਸੂਝੇ ਨੂੰ ਆਪਣੇ ਹੱਥੀ ਮਾਰਿਆ ਤੇ ਜਬਰੂ ਨਾਈ ਨੂੰ ਆਖਿਆ, ਜਬਰੂ ਨਾਈ ਉਸ ਵੇਲੇ ਕੋਲ ਸੀ ਤੇ ਉਹਨੂੰ ਕਿਹਾ ਕਿ ਯਾਦ ਰੱਖੀ ਕਿ ਮੈਂ ਆਪਣੇ ਪੁੱਤਰ ਨੂੰ ਕਿਉਂ ਕਤਲ ਕੀਤਾ, ਕਿਉਂਕਿ ਇਹ ਕਤਲ ਦੇ ਕਾਬਲ ਸੀ, ਇਹ ਗੱਦਾਰ ਹੈ ਤੇ ਗੱਦਾਰ ਪੰਜਾਬੀਆਂ ਵਿੱਚ ਨਹੀਂ ਜੀਉਂਦੇ। ਸੋ ਇਹ ਲੋਕ ਰੀਤ ਵਿੱਚੋਂ ਸਾਡੇ ਤੱਕ ਚੀਜ਼ਾਂ ਪਹੁੰਚੀਆਂ ਨੇ। ਸੋ ਅਸੀਂ ਸਮਝ ਸਕਦੇ ਹਾਂ ਕਿ ਜਬਰੂ ਨਾਈ ਇੱਕ ਅਜਿਹਾ ਜੀ ਏ ਜਿਸ ਨੂੰ ਪੂਰਾ ਚਾਨਣ ਏ ਜੀਵਨ ਦਾ ਔਰ ਆਜ਼ਾਦ ਜੀਵਨ ਦਾ। ਉਹ ਉਸ ਆਜ਼ਾਦ ਜੀਵਨ ਦੀ ਚਿਣੰਗ ਹਰ ਜੀ ਦੇ ਅੰਦਰ ਤੁਖਾਂਦਾ ਏ ਪਿਆ। ਸਾਡੀ ਮੁਲਾਕਾਤ ਜਬਰੂ ਨਾਈ ਨਾਲ ਹੁੰਦੀ ਏ ਨਜ਼ਮ ਸਾਹਿਬ ਦੇ ਇਸ ਜੋੜ ਰਾਹੀਂ। ਹੁਣ ਜਿਸ ਵਕਤ ਅਸੀਂ ਉਹਦਾ ਸਰਨਾਵਾ ਪੜ੍ਹਨੇ ਆ ਜਬਰੂ ਨਾਈ ਦਾ ਚੂੰਡੀ ਥੱਪਾ, ਤੇ ਹੁਣ ਚੂੰਡੀ ਥੱਪੇ ਬਾਰੇ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਹੋਏਗਾ ਜੀ। ਅੱਛਾ, ਇੱਕ ਤਾਂ ਸਾਨੂੰ ਪਤਾ ਨਹੀਂ ਹੁੰਦਾ, ਦੂਸਰੀ ਅਸੀਂ ਕੀ ਕਰਨੇ ਆ, ਅਸੀਂ ਪੁੱਛਦੇ ਨਹੀਂ ਆ। ਕਿਉਂ ਨੀ ਪੁੱਛਦੇ? ਕਿ ਕਿਸੇ ਬੰਦੇ ਨੂੰ ਲੱਗੇਗਾ ਕਿ ਮੈਨੂੰ ਤੇ ਪਤਾ ਹੀ ਨਹੀਂ ਏ। ਅੱਛਾ, ਹੁਣ ਅੱਛਾ ਪਤਾ ਨਾ ਹੋਣਾ ਜ਼ਿਆਦਾ ਵੱਡੀ ਗੱਲ ਹੈ? ਪਤਾ ਹੋਣਾ ਕੋਈ ਵੱਡੀ ਗੱਲ ਨਹੀਂ ਹੈ, ਪਤਾ ਹੋਣਾ ਤਾਂ ਵੱਡੀ ਗੱਲ ਏ ਜੇ ਜੋ ਸਾਨੂੰ ਪਤਾ ਏ ਉਹਨੂੰ ਅਸੀਂ ਦੂਜਿਆਂ ਦੇ ਨਾਲ ਸਾਂਝਾ ਕਰੀਏ, ਤੇ ਜੇ ਸਾਨੂੰ ਨਹੀਂ ਪਤਾ ਤੇ ਅਸੀਂ ਸਵਾਲ ਪੁੱਛੀਏ। ਇਸ ਨਜ਼ਮ ਦੇ ਵਿੱਚੋਂ ਜੋ ਵੀ ਸਵਾਲ ਬਣਨ ਸੁਣਨ ਵਾਲਿਆਂ ਨੂੰ ਚਾਹੀਦਾ ਏ ਕਿ ਉਹ ਫੇਸਬੁੱਕ ਤੇ ਤੁਹਾਨੂੰ ਸਵਾਲ ਲਿਖਦੇ ਜਾਣ, ਫੇਰ ਸਾਨੂੰ ਪਤਾ ਲੱਗੇਗਾ ਕਿ ਅਸੀਂ ਰਲ ਮਿਲ ਕੇ ਅੱਜ ਕੋਈ ਕੰਮ ਕੀਤਾ, ਅਸੀਂ ਕੁਛ ਪੜ੍ਹਿਆ। ਹੁਣ ਚੂੰਡੀ ਤੱਫਾ ਏ ਜਿਹੜਾ ਉਹ ਖੇਡ ਏ, ਅਸੀਂ ਨਿੱਕੇ ਹੁੰਦੇ ਖੇਡਦੇ ਸਾਂ, ਹੋ ਸਕਦਾ ਸੁਣਨ ਵਾਲਿਆਂ ਦੇ ਵਿੱਚੋਂ ਵੀ ਕੁਛ ਲੋਕਾਂ ਨੇ ਨਿੱਕਿਆਂ ਹੁੰਦਿਆਂ ਖੇਡਿਆ ਹੋਵੇ ਇਸ ਖੇਡ ਨੂੰ। ਜਿਸ ਵਕਤ ਦੋ ਪਾਰਟੀਆਂ ਦੋ ਧਿਰਾਂ ਬਣ ਕੇ ਅਸੀਂ ਖੇਡਨੇ ਆ ਤੇ ਕਿਸੇ ਨਵੇਂ ਨੂੰ ਅਸੀਂ ਖੇਡ ਵਿੱਚ ਰਲਾਣਾ ਹੁੰਦਾ, ਤੇ ਜਾਂ ਜਿਹੜਾ ਖੇਡ ਵਿੱਚੋਂ ਪਹਿਲੇ ਨਿਕਲ ਗਿਆ ਸੀ ਉਹਨੂੰ ਦੁਬਾਰਾ ਖੇਡ ਵਿੱਚ ਲਿਆਉਣਾ ਹੁੰਦਾ, ਤੇ ਫਿਰ ਅਸੀਂ ਉਹਨੂੰ ਚੂੰਡੀ ਤੱਫਾ ਦਿੰਨੇ ਆ। ਉਹਨੂੰ ਆਖੀਦਾ ਤੂੰ ਅੱਖਾਂ ਮੀਟ ਲੈ, ਤੇ ਦੋ ਜੀ ਉਹਦੇ ਹੱਥ ਦੇ ਉੱਤੇ ਜਾਂ ਪਿੱਛੇ ਉਹਦੀ ਕੰਢ ਦੇ ਉੱਤੇ ਚੂੰਡੀ ਵੱਢਦੇ ਨੇ ਤੇ ਹਲਕਾ ਜਿਹਾ ਤੱਫਾ ਮਾਰਦੇ ਨੇ ਹੱਥ ਨਾਲ। ਇਹ ਦੋਨੋਂ ਕੰਮ ਹੱਥ ਨਾਲ ਹੀ ਹੁੰਦੇ ਨੇ। ਅੱਛਾ, ਹੁਣ ਉਹ ਜਿਹੜਾ ਜੀ ਹੈ ਜਿਹਨੂੰ ਖੇਡ ਚ ਰਲਾਉਣਾ ਏ ਜਾਂ ਜਿਹੜਾ ਖੇਡੂ ਨਿਕਲ ਗਿਆ ਸੀ ਉਹਨੂੰ ਮੁੜ ਕੇ ਖੇਡ ਵਿੱਚ ਲਿਆਉਣਾ ਏ, ਉਹਦੀਆਂ ਅੱਖਾਂ ਮੀਟੀਆਂ ਹੁੰਦੀਆਂ ਨੇ, ਬੰਦ ਹੁੰਦੀਆਂ ਨੇ, ਉਹਨੂੰ ਤੇ ਨੀ ਪਤਾ ਕਿਹਦਾ ਹੱਥ ਏ। ਤੇ ਉਹ ਜਿਹੜੇ ਦੋ ਜੀ ਉਹਦੇ ਸਾਹਮਣੇ ਖਲੋਤੇ ਹੁੰਦੇ ਨੇ ਉਹਨੇ ਪਛਾਣਨਾ ਹੁੰਦਾ
ਇਹਨਾਂ ਵਿੱਚੋਂ ਕਿਹੜਾ ਏ ਜਿਹਨੇ ਮੈਨੂੰ ਚੂੰਡੀ ਵੱਢੀ ਏ ਤੇ ਕਿਹੜਾ ਏ ਜਿਹਨੇ ਮੈਨੂੰ ਧੱਪਾ ਮਾਰਿਆ। ਹੁਣ ਤੁਸੀਂ ਮਾਨ ਜੀ ਦੇਖੋ ਕਿੰਨੀ ਬਰੀਕ ਖੇਡ ਏ ਕਿ ਅੱਖਾਂ ਬੰਦ ਨੇ, ਸਿਰਫ ਛੋ ਏ ਤੇ ਛੋ ਨੂੰ ਤੁਸੀਂ ਪਛਾਣਨਾ ਏ ਕਿ ਉਹ ਛੋ ਕਿਹੜੇ ਹੱਥ ਦੀ ਸੀ। ਇਹ ਦੇਖੋ ਇਹ ਕਸਵੱਟੀ ਹੈ ਜਬਰੂ ਨਾਈ ਦੇ ਕੋਲ ਜਿਹਦੇ ਨਾਲ ਉਹ ਆਪਣੀ ਖੇਡ ਵਿੱਚ ਸਾਨੂੰ ਰਲਾਏਗਾ। ਔਰ ਖੇਡ ਕੀ ਏ? ਹਾਂਜੀ, ਖੇਡ ਹੈ ਖੁੱਲੇ ਜੀਵਨ ਦੀ, ਆਜ਼ਾਦ ਜੀਵਨ ਦੀ, ਜਿਹੜਾ ਨਾ ਤੇ ਮਜ਼ਹਬਾਂ ਦੇ ਵਿੱਚ ਬੰਦ ਹੋਵੇ, ਨਾ ਤੇ ਧਰਤੀ ਦੀਆਂ ਜਿਹੜੀਆਂ ਹੱਦਾਂ ਨੇ ਉਹਨਾਂ ਵਿੱਚ ਬੰਦ ਹੋਵੇ, ਜਿਹੜਾ ਕਿਸੇ ਰੰਗ ਦੀ ਕੈਦ ਵਿੱਚ ਨਾ ਹੋਵੇ, ਉਸ ਖੁੱਲੇ ਜੀਵਨ ਦੇ ਵਿੱਚ ਉਹ ਸਾਨੂੰ ਜਵਾਲਣਾ ਚਾਹੁੰਦਾ ਹੈ। ਤੇ ਭਰਮ ਜਿਹੀ ਕੋਈ ਵੇਦਣ ਨਹੀਂ, ਇਹ ਪੂਰਾ ਸੰਸਾਰ ਜਿਹਦੇ ਵਿੱਚ ਅਸੀਂ ਜਿਉਂਦੇ ਆ ਪਏ, ਜਿਹੜਾ ਸਾਡੇ ਆਲ ਦੁਆਲੇ ਵੇ ਔਰ ਜਿਹਦੇ ਵਿੱਚ ਅਸੀਂ ਵਸਨੇ ਆ ਪਏ, ਅਸਲ ਚ ਅਸੀਂ ਇਹਦੇ ਵਿੱਚ ਨਹੀਂ ਵਸ ਰਹੇ, ਇਹ ਸਾਡੇ ਵਿੱਚ ਪਿਆ ਵਸਦਾ ਹੈ। ਇਹ ਭਰਮ ਹੈ, ਭਰਮ ਹੈ ਇਲੂਜਨ, ਇੱਕ ਐਸਾ ਖਿਆਲ ਕਿ ਇਹ ਹੈ ਵੇ ਜੋ ਕਿ ਹੁੰਦਾ ਨਹੀਂ ਹੈ, ਉਹ ਵੇ ਭਰਮ। ਹੁਣ ਰੋਗ ਹੈ ਜਿਹੜਾ ਉਹ ਬਿਮਾਰੀ ਹੈ, ਸਾਨੂੰ ਢੇਰ ਰੋਗ ਲੱਗੇ ਨੇ, ਗਿਣਤੀ ਗਿਣਨ ਬਵੀਏ ਤੇ ਇਸ ਲਈ ਅਸੀਂ ਜਿੰਨੇ ਲੋਕ ਸੁਣ ਰਹੇ ਹਾਂ ਫੋਨ ਤੇ ਆ, ਅਸੀਂ ਰੇਡੀਓ ਤੇ ਸੁਣ ਰਹੇ ਹਾਂ, ਫੇਸਬੁੱਕ ਤੇ ਅਸੀਂ ਲਾਈਵ ਆ, ਜਿੱਥੇ ਵੀ ਅਸੀਂ ਸੁਣ ਰਹੇ ਹਾਂ ਨਾ, ਸਾਡੇ ਸਭ ਦੇ ਕੋਲ ਥੋੜੇ ਥੋੜੇ ਫਾਸਲੇ ਤੇ ਸਾਡੀ ਇੱਕ ਇੱਕ ਦਵਾਈ ਜ਼ਰੂਰ ਪਈ ਹੋਵੇ, ਔਰ ਸਾਡੇ ਰੋਗ ਨੇ। ਅੱਛਾ, ਉਹ ਰੋਗ ਨੇ ਜਿਹੜੇ ਉਹ ਨੇ ਜਿਨ੍ਹਾਂ ਦਾ ਸਾਨੂੰ ਪਤਾ ਹੈ। ਭਰਮ ਐਸਾ ਰੋਗ ਏ ਜਿਹਦਾ ਸਾਨੂੰ ਪਤਾ ਹੀ ਨਹੀਂ ਕਿ ਇਹ ਰੋਗ ਏ, ਔਰ ਸਭ ਤੋਂ ਵੱਡਾ ਰੋਗ ਜਿਹੜਾ ਉਹ ਭਰਮ ਹੈ, ਇਲੂਜਨ ਹੈ, ਇਹ ਸਮਝਣਾ ਕਿ ਮੈਂ ਹਾਂ ਜਦੋਂ ਕਿ ਮੈਂ ਤੇ ਹਾਂ ਹੀ ਨਹੀਂ। ਮੈਂ ਦਾ ਜਿਹੜਾ ਭਰਮ ਏ, ਮੇਰ ਦਾ, ਮੀਰੀ ਦਾ, ਵਡਿਆਈ ਦਾ, ਉਹ ਭਰਮ ਏ ਜਿਹੜਾ, ਉਹ ਐਸਾ ਰੋਗ ਏ ਜਿਹੜਾ ਸਾਨੂੰ ਇੱਕ ਤੇ ਪਤਾ ਨੀ ਲੱਗਦਾ ਕਿ ਰੋਗ ਏ, ਦੂਜੀ ਉਹਦੀ ਦਵਾਈ ਕੋਈ ਨੀ, ਕਿਉਂਕਿ ਅਸੀਂ ਉਹਨੂੰ ਰੋਗ ਸਮਝਦੇ ਹੀ ਨਹੀਂ। ਹੁਣ ਸਾਡੇ ਆਲੇ ਦੁਆਲੇ ਜਿੰਨੀ ਤਰੱਕੀ ਅਸੀਂ ਵੇਖ ਰਹੇ ਹਾਂ, ਭਰਮ ਹੀ ਨੇ ਨਾ ਸਾਰੇ, ਬਣਾਈ ਜਾ ਰਹੇ ਹਾਂ, ਔਰ ਅਸੀਂ ਕੀ ਸੋਚ ਰਹੇ ਹਾਂ, ਮੈਂ ਅੰਪਾਇਰ ਖੜੀ ਕਰ ਲਈ, ਮੈਂ ਇੰਨਾ ਵੱਡਾ ਘਰ ਬਣਾ ਲਿਆ, ਮੈਂ ਇੰਨੀਆਂ ਗੱਡੀਆਂ ਖਰੀਦ ਲਈਆਂ, ਮੈਂ ਇੰਨੀਆਂ ਨੈਸ਼ਨੈਲਿਟੀਆਂ ਲੈ ਲਈਆਂ, ਮੇਰੇ ਕੋਲ ਇੰਨਾ ਬੈਂਕ ਬੈਲੈਂਸ ਹੋ ਗਿਆ। ਸਵਾਲ ਹੈ ਵੀ ਅੰਦਰ ਤੇ ਖਾਲੀ ਹੈ, ਭਰਨਾ ਤੇ ਅੰਦਰ ਸੀ, ਅਸਾਂ ਬਾਹਰ ਤੇ ਭਰ ਲਿਆ। ਅੰਦਰ ਭਰਿਆ ਜਾਂਦਾ ਏ ਜਦੋਂ ਅਸੀਂ ਆਜ਼ਾਦ ਹੁੰਦੇ ਆ, ਜਦੋਂ ਅਸੀਂ ਕੈਦ ਵਿੱਚ ਨਹੀਂ ਹੁੰਦੇ। ਅਸੀਂ ਤੇ ਆਪ ਆਪਣੀ ਦੇਹ ਦੇ ਕੈਦੀ ਆ, ਆਪ ਆਪਣੇ ਨਫਸ ਦੇ ਕੈਦੀ ਆ, ਆਪਣੀਆਂ ਸੋਚਾਂ ਦੇ ਕੈਦੀ ਆ, ਹਰ ਚੀਜ਼ ਬੰਨ ਬੰਨ ਕੇ ਅਸੀਂ ਪੱਲਿਆਂ ਚ ਰੱਖਣੇ ਆ। ਹੁਣ ਅਸੀਂ ਜੋ ਲਿਖਣ ਵਾਲੇ ਆ, ਅਸੀਂ ਕੀ ਕਰਨੇ ਆ ਕਿ ਨਹੀਂ ਜੀ, ਪਹਿਲੇ ਲਿਖ ਲਈਏ, ਤਿਆਰ ਕਰ ਲਈਏ, ਫਿਰ ਕਿਤਾਬ ਛਾਪਾਂਗੇ। ਸਾਨੂੰ ਇਹ ਹੁੰਦਾ ਕਿ ਪਤਾ ਨੀ ਜਿਉਣ ਨੇ ਇੰਨੀ ਵੇਲ ਦੇਣੀ ਹੈ ਕਿ ਨਹੀਂ ਦੇਣੀ, ਕਦੋਂ ਕਿਤਾਬ ਛਪੇਗੀ। ਇਹ ਜੇ ਇੱਕ ਢੰਗ ਹੈ ਗੱਲ ਕਰਨ ਦਾ, ਜੋ ਗੱਲ ਬਣੀ ਸਰੀਏ ਉਹ ਸਾਂਝੀ ਕਰ ਦਿਓ, ਜਦੋਂ ਕਿਤਾਬ ਛਪੇਗੀ ਛਪ ਜਾਏਗੀ। ਕਿਤਾਬਾਂ ਕੀ ਨੇ? ਕਿਤਾਬਾਂ ਕੋਈ ਬੰਦਿਆਂ ਤੋਂ ਵੱਖ ਚੀਜ਼ ਨੇ? ਉਹ ਵੀ ਤੇ ਜਿਉਂਦੇ ਜਾਗਦੇ ਜੀ ਹੀ ਨੇ ਨਾ ਸਾਡੇ ਕੋਲ। ਤੇ ਭਰਮ ਜਿਹਦੇ ਵਿੱਚ ਅਸੀਂ ਰਹਿ ਰਹੇ ਹਾਂ ਕਿ ਮੈਂ ਹਾਂ, ਮੇਰੇ ਇਲਾਵਾ ਇਸ ਪੂਰੇ ਜਹਾਨ ਦੇ ਵਿੱਚ ਦੂਜਾ ਤੇ ਕੋਈ ਹੈ ਹੀ ਨਹੀਂ ਹੈ, ਇਹ ਭਰਮ ਹੈ। ਫਿਰ ਅਸੀਂ ਬਾਹਰ ਭਰ ਕੇ ਸਮਝਨੇ ਆ, ਮੈਂ ਅੰਦਰ ਵੀ ਭਰ ਲਿਆ, ਔਰ ਸਾਨੂੰ ਸਭ ਨੂੰ ਪਤਾ ਅਸੀਂ ਜਾਣਾ ਖਾਲੀ ਹੱਥ ਹੈ, ਤੇ ਜੋ ਕਮਾਈ ਕਰਨੀ ਹੈ ਉਹ ਕਮਾਈ ਅਸੀਂ ਨਹੀਂ ਕਰ ਰਹੇ। ਜਬਰੂ ਨਾਈ ਸਾਨੂੰ ਆਪਣੀ ਖੇਡ ਵਿੱਚ ਰਲਾ ਰਹੇ ਆ, ਕਿਉਂਕਿ ਜਬਰੂ ਲੜਿਆ ਹੈ ਆਪਣੇ ਲਈ ਨਹੀਂ, ਕੁੱਲ ਲਈ, ਸਭ ਲਈ, ਸਾਂਝੀ ਆਜ਼ਾਦੀ ਲਈ। ਉਹ ਕਹਿੰਦਾ ਕਿ ਭਰਮ ਜਿਹੀ ਕੋਈ ਵੇਦਣ ਨਹੀਂ, ਕੋਈ ਦਾਰੂ ਨਹੀਂ ਨਿਰਵਾਰ ਜਿਹਾ। ਹੁਣ ਬਿਮਾਰੀ ਦੱਸੀ ਏ ਤੇ ਨਾਲ ਉਹਦਾ ਉਪਾਅ ਵੀ ਦੱਸਿਆ ਕਿ ਭਰਮ ਦਾ ਉਪਾਅ ਕੀ ਏ, ਨਿਰਵਾਰ ਕਰੋ। ਦਾਰੂ ਏ ਜਿਹੜਾ ਉਹ ਇਲਾਜ ਹੈ, ਦਵਾਈ ਹੈ, ਕਿ ਚਲੋ ਜੀ ਕੋਈ ਦਵਾ ਦਾਰੂ ਕਰੋ। ਹੁਣ ਭਰਮ ਦਾ ਦਵਾ ਦਾਰੂ ਕੀ ਹੈ? ਨਿਰਵਾਰ, ਨਿਰਵਾਰੋ, ਨਿਰਵਾਰਨਾ ਹੈ ਨਿਤਾਰਾ ਕਰਨਾ, ਪਰਖ ਕਰਨੀ, ਪੜਚੋਲ ਕਰਨੀ, ਉਹਨੂੰ ਨਿਆਰਨਾ,
ਜਿਵੇਂ ਸੁਨਿਆਰਾ ਹੈ ਜਿਹੜਾ ਉਹ ਸੋਨੇ ਨੂੰ ਸੱਚੇ ਨੂੰ ਤੇ ਖੋਟੇ ਨੂੰ ਵੱਖ ਵੱਖ ਕਰਦਾ ਨਾ, ਬਿਲਕੁਲ ਉਹ ਨਿਆਰਨ ਹੈ। ਇੰਜ ਅਸਾਂ ਆਪਣੇ ਜੀਵਨ ਨੂੰ, ਆਪਣੀ ਕਰਨੀ ਨੂੰ, ਆਪਣੀ ਸੋਚ ਨੂੰ, ਆਪਣੇ ਅਮਲ ਨੂੰ ਨਿਆਰਨਾ ਹੈ, ਨਿਤਾਰਨਾ ਹੈ। ਜਦੋਂ ਅਸੀਂ ਉਹਨੂੰ ਨਿਤਾਰਾਂਗੇ ਤੇ ਸਾਨੂੰ ਪਤਾ ਲੱਗੇਗਾ ਗੱਲ ਤੇ ਠੀਕ ਹੈ। ਅਸੀਂ ਅਲਮਾਰੀ ਕੱਪੜਿਆਂ ਦੀ ਭਰੀ ਹੋਈ ਹੈ, ਪਾਣੇ ਤੇ ਅਸੀਂ ਇੱਕ ਵੇਲੇ ਦੇ ਵਿੱਚ ਇੱਕ ਜੋੜਾ। ਕਈ ਕੱਪੜੇ ਐਸੇ ਨੇ ਜਿਹੜੇ ਸਾਰਾ ਸਾਲ ਅਲਮਾਰੀ ਚ ਟੰਗੇ ਰਹਿੰਦੇ ਨੇ ਤੇ ਉਤੋਂ ਬਾਹਰ ਹੀ ਨੀ ਨਿਕਲਦੇ। ਬਹੁਤ ਅੱਛੇ ਭਰਮ ਵਿੱਚ ਨਹੀਂ ਆ ਕਿ ਮੇਰੇ ਕੋਲ ਇੰਨਾ ਕੱਪੜ ਹੈ। ਵਿਆਹ ਸ਼ਾਦੀਆਂ ਤੇ ਜਾਣਾ ਹੈ, ਅਸੀਂ ਲੱਖਾਂ ਦੇ ਜੋੜੇ ਬਣਾ ਲੈਣੇ ਨੇ। ਕਿਉਂ? ਕਿ ਮੈਂ ਸਭ ਤੋਂ ਨਵੇਕਲਾ ਲੱਗਾ ਤੇ ਜੋ ਰੱਬ ਨੇ ਸਾਨੂੰ ਨਵੇਕਲ ਦਿੱਤੀ ਉਹਦੀ ਸਾਨੂੰ ਹੋਸ਼ ਹੀ ਨਹੀਂ, ਸਾਡੇ ਤੇ ਫਿੰਗਰ ਪ੍ਰਿੰਟਸ ਨਹੀਂ ਰਲਦੇ। ਹੋਰ ਨਵੇਕਲ ਕੀ ਚਾਹੀਦੀ ਹੈ? ਕਿਸੇ ਇੱਕ ਦੀ ਸ਼ਕਲ ਦੂਜੇ ਨਾਲ ਨਹੀਂ ਰਲਦੀ, ਵਾਲਾਂ ਦਾ ਰੰਗ ਨਹੀਂ ਰਲਦਾ, ਅੱਖਾਂ ਦੀ ਬਣਤਰ ਨਹੀਂ ਰਲਦੀ। ਫਿਰ ਅਸੀਂ ਉਸ ਭਰਮ ਵਿੱਚ ਆ ਕਿ ਮੈਂ ਸਭ ਤੋਂ ਵੱਖਰਾ ਹੋਵਾਂ। ਉਹ ਜੋ ਵੱਖਰਾ, ਜੋ ਵਡਿਆਈ ਸਾਨੂੰ ਕੁਦਰਤ ਨੇ ਦਿੱਤੀ ਹੈ ਉਹਦੇ ਬਾਰੇ ਸਾਨੂੰ ਨਹੀਂ ਪਤਾ। ਇਹੀ ਸਾਡਾ ਭਰਮ ਔਰ ਵਹਿਮ ਹੈ ਕਿ ਅਸੀਂ ਉਹ ਸੱਚ ਸਮਝ ਲਿਆ ਜੋ ਸਾਨੂੰ ਸਾਡੀ ਫੋਟੋ ਵਿਖਾਉਂਦੀ ਹੈ। ਫੋਟੋ ਅੱਧਾ ਸੱਚ ਹੈ ਕਿਉਂਕਿ ਫੋਟੋ ਬੋਲਦੀ ਨਹੀਂ ਹੈ। ਇਨਸਾਨ ਬੋਲਦਾ ਵੀ ਹੈ, ਫੋਟੋ ਸੋਚਦੀ ਨਹੀਂ ਹੈ, ਇਨਸਾਨ ਸੋਚਦਾ ਵੀ ਹੈ। ਇਸ ਕੈਪੀਟਲਿਜ਼ਮ ਦੇ ਵਿਹਾਰ ਦੇ ਵਿੱਚ ਅਸੀਂ ਫੋਟੋ ਵਾਂਗ ਹੀ ਆ, ਫੋਟੋਆਂ ਬਣਾਈ ਵੀ ਜਾਂਦੇ ਆ, ਫੋਟੋਆਂ ਵਿਖਾਈ ਵੀ ਜਾਂਦੇ ਆ, ਫੋਟੋਆਂ ਦੇ ਉੱਤੇ ਲਾਈਕਸ ਤੇ ਕਮੈਂਟਸ ਵੀ ਲਈ ਜਾਂਦੇ ਆ। ਕਿਸ ਕਦਰ ਫਜ਼ੂਲ ਕੰਮ ਹੈ ਕਿ ਸਾਨੂੰ ਆਪਣੇ ਹੋਣ ਦਾ ਯਕੀਨ ਨਹੀਂ ਹੈ। ਕਿਉਂ? ਯਕੀਨ ਕਿਵੇਂ ਆਏਗਾ? ਸਾਨੂੰ ਨਿਰਵਾਰ ਕਰਨਾ ਹੈ। ਮੈਂ ਕੌਣ ਆ? ਮੈਂ ਕਿਉਂ ਆ? ਮੈਂ ਕਿੱਥੋਂ ਆਇਆ? ਮੈਂ ਕਿੱਥੇ ਜਾਣਾ? ਤੇ ਜਦੋਂ ਇਹ ਸਮਝ ਆ ਗਈ ਨਾ ਕਿ ਮੇਰੀ ਤੇ ਹੋਣ ਦੀ ਕੋਈ ਨਹੀਂ ਹੈ, ਤੇ ਫਿਰ ਬੰਦਾ ਮਲ ਨਹੀਂ ਮਾਰਦਾ। ਫਿਰ ਉਹ ਈਗੋ ਨਹੀਂ ਉਹਦੇ ਅੰਦਰ ਬਣਦੀ, ਤੇ ਜਦੋਂ ਉਹ ਨਹੀਂ ਬਣੇਗੀ ਤੇ ਉਹ ਸੱਚੇ ਜੀਵਨ ਵਿੱਚ ਰਹੇਗਾ। ਉਹਨੂੰ ਪਤਾ ਹੋਵੇਗਾ ਜਿਵੇਂ ਇਹ ਰੁੱਖ, ਪੱਖੂ, ਪਸ਼ੂ ਇਹ ਸਾਰੇ ਵੀ ਜੀਵਨ ਲੰਘਾਉਂਦੇ ਨੇ, ਇਵੇਂ ਮੈਂ ਆ। ਫਰਕ ਕੀ ਹੈ? ਕਿ ਮੇਰੇ ਕੋਲ ਸੋਚ ਹੈ, ਪਰ ਉਹ ਸੋਚ ਮਹਾਲ ਮਾੜੀਆਂ ਬਣਾਉਣ ਲਈ ਤੇ ਨਹੀਂ ਹੈ ਨਾ। ਉਹ ਸੋਚ ਹਲਕਤ ਨੂੰ ਸਤਾਉਣ ਲਈ ਤੇ ਨਹੀਂ ਹੈ, ਉਹ ਸੋਚ ਹਲਕਤ ਦਾ ਜੀਵਨ ਤੰਗ ਕਰਨ ਲਈ ਤੇ ਨਹੀਂ ਹੈ। ਬਹੁਤ ਅੱਛੇ। ਸਾਨੂੰ ਪਤਾ ਹੈ ਕਿ ਸਾਡੀ ਵਜ੍ਹਾ ਤੋਂ ਸਾਡੇ ਆਲ ਦੁਆਲੇ ਸਿਰਫ ਸਾਡੇ ਟੱਬਰ ਦੇ ਵਿੱਚ ਹੀ ਕਿੰਨੇ ਲੋਕ ਤੰਗ ਨੇ। ਚਲੋ ਬਾਹਰ ਤੇ ਛੱਡੋ, ਵੱਡਾ ਵੱਡਾ ਖਿਲਾਰ ਦੇ ਤੁਸੀਂ ਛੱਡੋ, ਸਾਡੇ ਤੇ ਇੱਕ ਇੱਕ ਅਸੀਂ ਜੀਆ, ਸਾਡੇ ਕੋਲੋਂ ਤੇ ਸਾਡੇ ਘਰ ਦੇ ਚਾਰ ਬੰਦੇ ਹੀ ਤੰਗ ਨੇ। ਅਸੀਂ ਜਿਉਣ ਚ ਕੀ ਕਰਨਾ ਹੈ? ਕੀ ਜਿਉਣ ਸਾਨੂੰ ਦੂਜੇ ਨੂੰ ਤੰਗ ਕਰਨ ਲਈ ਮਿਲਿਆ ਹੈ? ਸੋ ਸਾਨੂੰ ਨਿਰਵਾਰ ਕਰਨਾ ਹੈ। ਕੋਈ ਦਾਰੂ ਨਹੀਂ ਨਿਰਵਾਰ ਜਿਹਾ। ਜਦੋਂ ਅਸੀਂ ਨਿਰਵਾਰ ਕਰਨੇ ਆ, ਅਸੀਂ ਸੋਚਨੇ ਆ, ਆਪਣੇ ਆਪ ਨੂੰ ਪਰਖਨੇ ਆ, ਆਪਣੀ ਕਰਨੀ ਨੂੰ ਜਾਂਚਨੇ ਆ, ਫਿਰ ਸਾਨੂੰ ਪਤਾ ਲੱਗਦਾ ਹੈ ਹਾਂ ਇੰਨਾ ਠੀਕ ਸੀ, ਇੱਥੇ ਥੋੜਾ ਜਿੰਨਾ ਗਲਤ ਹੈ। ਤੇ ਜੇ ਅਸੀਂ ਆਪਣੇ ਆਪ ਨੂੰ ਗਲਤ ਆਖਾਂਗੇ ਤੇ ਨਿੱਕੇ ਨਹੀਂ ਹੋਵਾਂਗੇ, ਫਿਰ ਅਸੀਂ ਆਪਣੇ ਉਸ ਗਲਤ ਨੂੰ ਠੀਕ ਕਰਾਂਗੇ ਤਾਂ ਕਿ ਅਸੀਂ ਭਰਮ ਚ ਨਾ ਪਵੀਏ ਕਿ ਮੈਂ ਸਭ ਠੀਕ ਕਰ ਰਿਹਾ ਵਾਂ। ਹੁਣ ਕੋਈ ਵੀ ਇੱਕ ਬੰਦਾ ਪੂਰਾ ਠੀਕ ਨਹੀਂ ਹੁੰਦਾ, ਹਰ ਬੰਦੇ ਦੇ ਵਿੱਚ ਥੋੜੀ ਬਹੁਤ ਘਾਟਾ ਵਾਧਾ ਹੁੰਦਾ ਹੈ। ਹਾਂ, ਜਦੋਂ ਅਸੀਂ ਸਾਰੇ ਰਲਨੇ ਆ, ਇਕੱਠੇ ਹੋਣੇ ਆ, ਫਿਰ ਅਸੀਂ ਪੂਰੇ ਠੀਕ ਹੋ ਜਾਂਦੇ। ਫਿਰ ਇਹੀ ਅਗਲੀ ਲਾਈਨ ਹੈ, ਆਰ ਬਿਨਾਂ ਕੋਈ ਤੱਤ ਨਹੀਂ, ਆਰ ਏ ਸਾਂਝਾ ਯਤਨ ਕੋਸ਼ਿਸ਼। ਇਹ ਨਹੀਂ ਹੋਣਾ ਕਿ ਮੈਂ ਕੋਸ਼ਿਸ਼ ਕੀਤੀ, ਮੈਂ ਆਜ਼ਾਦ ਹੋ ਗਈ ਤੇ ਕਹਾਣੀ ਮੁੱਕ ਗਈ। ਮੈਂ ਅਗਰ ਆਪਣੇ ਨਾਲ ਜਿਉਣ ਵਾਲਿਆਂ ਨੂੰ ਆਜ਼ਾਦ ਨਹੀਂ ਕਰਵਾਇਆ ਤੇ ਗੱਲ ਤੇ ਨਾ ਬਣੀ। ਸੋ ਜਬਰੂ ਨਾਈ ਦਾ ਚੂੰਡੀ ਤੱਪਾ ਕੀ ਕਰਦਾ? ਉਹ ਸਭ ਨੂੰ ਖੇਡ ਵਿੱਚ ਰਲਾਉਂਦਾ ਪਿਆ ਕਿ ਆਓ ਸਾਰੇ ਰਲ ਕੇ ਯਤਨ ਕਰੀਏ, ਸਾਰੇ ਰਲ ਕੇ ਆਰ ਕਰੀਏ, ਸਾਰੇ ਮਿਲ ਕੇ ਕੋਸ਼ਿਸ਼ ਕਰੀਏ ਕਿ ਕੁੱਲ ਜਹਾਨ ਉਧਰ ਜਾਏ। ਉਹ ਭਾਈ ਗੁਰਦਾਸ ਦੀ ਹੈ ਨਾ ਕਿ ਆਰ ਸਭ ਕੋ ਕਰੇ, ਆਰ ਇੱਕ ਨਾ ਹੋਏ, ਜਿਤ ਆਰ ਜਗ ਉਧਰੇ, ਵਿਰਲਾ ਬੁਝੇ ਕੋਏ। ਕਿ ਅਸੀਂ ਆਰ ਤੇ ਕਰਨੇ ਆ, ਪਰ ਸਾਨੂੰ ਦੇਖਣਾ ਕਿ ਅਸੀਂ ਆਰ ਕਾਹਦੇ ਲਈ ਕਰ ਰਹੇ ਆ। ਉਹ ਆਰ ਸਾਂਝ ਲਈਏ ਜਾਂ ਕਲੱਪ ਲਈਏ? ਮੈਂ ਆਪਣਾ ਘਰ ਬਣਾਉਣਾ ਚਾਹੁੰਦਾ ਵਾਂ ਜਾਂ ਮੈਂ ਸਾਰੀ ਹਲਕਤ ਲਈ ਘਰ ਚਾਹੁੰਦਾ ਵਾਂ?
मैं अपना ढिड भरन वास्ते रोटी पकाना चाहना या मैं चाहना कि सारी खलकत नू रोटी मिले, क्योंकि साड़ी बुनियादी लोड है। मैं अगर 100 सूट बना के ते अलमारी टंग लेने ते की मेरी ये सोच है वे कि होर भी किसी दे कोल कपड़े होने चाहिए ने, ये सारी मार्केट में चुक के घर ले आनी है। बहुत अच्छे। सो ए आर बिना कोई तत् नहीं, सानू आर ते करना है, पर जदू असी निर्वार कीता होवेगा पहली चीज सानू अपने रोग दा पता होवे, साडे अंदर बीमारी की है, ओ भरम की है जिदे विच असी जीउने आप। मसलन मर्द समझदा है घर मैं चला रहा, भरम है कल्ला तो घर चला ही नहीं सकदा। औरत समझदी है मैं इस घर च ना होवां ते इह ते घर चल ही नहीं सकदा, इन्हां नूं किन्ने हांडी रोटी करके देनी है, इन्हां नूं किन्ने बच्चे ने जिहड़े ओह पाल के देने ने, इह भी भरम है। अगर ओह कल्ली होवेगी ते ना उहदे कोल बच्चे होणगे ते ना घर होवेगा। सो मर्द ना कमाए घर फिर भी चलदा रहिंदा है, औरत ना होवे रोटी टुकर फिर भी घर बनता रहता है। ए परम ने साडे और एना परमा दी वजह तो असी की करने आ कि असी घर च रहने वाले दो जी एक दूजे दे उत्ते तौंस जमाने आ, ते उहदा नतीजा की निकलता है कि साडे आपस दे विच फिक पै जांदी है। उस फिक दे विचों साडी नवी जून जमदी है, साडी नवी नसल नवी जनरेशन जो फिक लैके जमदी है, वह पैदावार ही फिक दी है। ਉਹਨਾਂ ਨੇ ਕੀ ਕਰਨਾ ਫਿਰ, ਦੇਖੋ ਉਹਨਾਂ ਦੇ ਉਦਾਸ ਚਿਹਰੇ। ਬਹੁਤ ਅੱਛੇ। ਅੱਜ ਤੋਂ 50 ਸਾਲ ਬੱਚੇ ਪਿੱਛੇ ਦਾ ਬੱਚਾ ਦੇਖ ਲਓ ਤੇ ਅੱਜ ਦਾ ਬੱਚਾ ਦੇਖ ਲਓ, ਤੁਹਾਨੂੰ ਸਾਹਮਣੇ ਨਜ਼ਰ ਆ ਜਾਏਗਾ ਇੰਨੀ ਬੇਰੌਣਕੀ ਹੈ ਬੱਚਿਆਂ ਦੇ ਚਿਹਰਿਆਂ ਦੇ ਉੱਤੇ। ਕਿਉਂ? ਕਿਉਂਕਿ ਉਹ ਮੁਹੱਬਤ ਦੀ ਪੈਦਾਇਸ਼ ਹੀ ਨਹੀਂ ਨੇ, ਉਹ ਤੇ ਤੌਂਸ ਦੀ ਨੇ, ਜ਼ੋਰ ਜ਼ਬਰਦਸਤੀ ਦੀ ਨੇ। ਤੇ ਸਾਨੂੰ ਸਾਨੂੰ ਆਰ ਕਰਨਾ ਏ, ਸਾਂਝਾ ਆਰ ਕਰਨਾ ਏ, ਸਾਨੂੰ ਯਤਨ ਕਰਨਾ ਏ नवे जीवन लई, एक प्यार दे जीवन लई। ओ असी तां करांगे जी असी पहले निर्वार करांगे और अपने आप नूं सबमिसिव करांगे कि मैं नहीं हां। गुर मुर्शिद नहीं इनकार जिहा, आखरी लाइन है जिहड़ी। गुर जिहड़ा ओ ढंग है, तरीका है कि जी कोई गुर दसो, ओ विचार ली है, आइडियालोजी है, सोच है। मुर्शद जिहड़ा सानू राह विखांदा है, जिहड़ा रस्ता दसदा है, गुर भी रस्ता दसण हार ही है। सो गुर मुर्शद कठा भी है। गुर मुर्शद नहीं इनकार जिहा, इनकार करना है ना। अगर असी ना नहीं करदे ते असी हां नहीं कर सकते। पहली चीज नू ना करांगे ते फिर ही नवी नू हां करांगे ना। ते जदों तक असी अपना इनकार नहीं करदे असी रब दा इकरार किवें कर सकने आ। साडा ते कलमा है जेड़ा ओ शुरू ही ला तू हुंदा है, मतलब नहीं इनकार। पहले इनकार है उहदे बाद इकरार है। सो असी पहले इनकार करना है कि हां मैं गलत सां, मैं भरम विच सां। कादे भरम विच? कि मैं वड्डा वां, मेरे कोल सारा कुछ है, मेरे वर्गा दूजा कोई नहीं। ते जदों ऐस परम नूं असी निर्वार लिया, असी आर कर लिया, ते असी इनकार कर दिता। कादा इनकार कीता? ऐस पूरे विहार दा इनकार जिन्ने सानू कैदी बनाया, ऐस पूरे कैपिटलिज्म दा इनकार जिन्ने सानू भरम विच पाया, जिन्ने सानू चीजा दे के दसिया कि हुण तू भारा है, उंज ते तू हौला है बड़ा। सो ऐसा करके असी इनू इनकार दी शकल है जिहड़ी ओह असी इहदे विच देख सकते हां, क्योंकि इनकार दे बगैर इकरार नहीं है, ऐ सानू समझण दी लोड़ है। ते अगर ए गल मुकम्मल हो गई होवे, इनू नाल ही लेके चल रहे हां, ते इहदे नाल ही एक होर नज़म है नज़म साहब दी, ख्याल के ख्याल। ये असी पहले पढ़ देने आ ताकि सारे सुन लैन, बड़ी आसान है और ये ऐसे दे नाल रलदी है जी। इदा सरनामा है जी, नजम हुसैन सैयद दी नजम है। ख्याल के ख्याल। अंत ना फोलो जी अखियां दी छोपाल, भरिया की डोलो जी
सखने दी करो संभाल, अंत ना फोलो जी अखियां दी छोपाल, भरिया की डोलो जी सखने दी करो संभाल, अंत पुलावा जे, अंत पुलावा जे, तेर दे अंदर तेरी एक तक पूरन है, जो मेरी ना तेरी, खुले ना खोलो जी बंद है वहम ख्याल, खुले ना खोलो जी बंद है वहम ख्याल, सुनन मिलावा जे कहन विछोड़े नाल। असी सुनदे नहीं आ, असी सुनिए ते फिर ही असी मिलांगे ना एक दूजे नो। हुन असी ओ छोटा जिना रिकॉर्डिंग करके तुहाडे नाल सांझा कीता, तुहाडे राही ओ किन्नी दुनिया ने सुनिया, ओ सुनिया ते साडा मेल होया। सुनन मिलावा है, सुनन सानू मिलाउंदा है, सुनन सानू जोड़दा है, सुनन इकट्ठा करदा सानू। ते असी की कहने आ, असी सितारियां तू चांद तू भी अगे किते चले जाना। ते असी ये जेडे पांच तत्त दे बने आ, असी अपने तत्त नू ते पछाण लईए पहले, अंत नू ना भूलन चले जाइए कि अंत विच की है, अंत विच जो होएगा देखांगे, एथे जो हो रहा साडे सामने जो हो रहा, जो तबाही लत्थी होई है पूरे जहान दे विच, ओनू ते वेख लईए पहले। जो असी पार पार के संभालने आप है, जेड़ा असी परम दी गल कीती है ना, कि अपने बैंक बैलेंस, अपने गोल्ड, अपने डॉलर पौंड, अपनी गड्डियां, अपने एक लग्जरी साड़ी साड़ा जीवन है जेड़ा, ओदी असी जेड़ी सांभ पे करने हा ना, उन्हें सानू सखना कीता होया। ते असी ओनू सारे नू जदों डोलांगे ना, ते फिर असी भरे जावांगे। उस भरे दी संभाल करनी है सानू, ते रब ने भरिया भराया टोरिया है। जरा जाके देखिए असी के सानू मार्केट तो या किसी हॉस्पिटल तो अख दी रोशनी लभ सकती है? पुछ के ते वेखिए, दंद लभ सकदा? कोई एक दंद ही दे देन सानू, एवा जिहा जिवा जिहा रब ने बनाया सी साडे मुंह विच। कोई एक उंगल टूट जांदी है, ओवा जी उंगली बना के ला देन, ओनी ही लचक होवे, ओनी ही सॉफ्ट होवे जिवें साडियां ने, ਇਹ ਹੈ ਕਿਧਰੇ ਦੇਵੇਗਾ ਕੋਈ ਸਾਨੂੰ? ਕੰਨਾਂ ਦੇ ਵਿੱਚ ਸੁਣੌਤ ਮੁੱਕ ਜਾਂਦੀ ਹੈ ਜਦੋਂ ਅਸੀਂ ਉਮਰ ਜਿਹੜੀ ਸਾਡੀ ਵੱਧਦੀ ਹੈ, ਤੇ ਉਹ ਸੁਣਨ ਪਾ ਸਕਦੇ ਨੇ ਸਾਡੇ ਕੰਨਾਂ ਵਿੱਚ? ਅੱਖਾਂ ਦੀ ਜਿਹੜੀ ਸਾਡੀ ਰੋਸ਼ਨੀ ਘੱਟਦੀ ਹੈ ਜਾਂ ਸਾਡੀ ਨਜ਼ਰ ਕਮਜ਼ੋਰ ਹੁੰਦੀ ਹੈ ਜਿਹੜੀ, ਉਹ ਸਾਨੂੰ ਐਨਕ ਲਾ ਦਿੰਦੇ ਨੇ ਸਾਨੂੰ ਨਜ਼ਰ ਦੇਣ ਨਾ, ਐਡੀ ਐਡੇ ਭਰੇ ਭਰਾਤੇ ਨੇ ਤੇ ਅਸੀਂ ਭਰੇ ਹੋਏ ਆ। ਸਾਨੂੰ ਰੱਬ ਨੇ ਸਭ ਕੁਛ ਦੇ ਕੇ ਇਸ ਜਹਾਨ ਚ ਭੇਜਿਆ, ਉਹਨੇ ਸਾਡੇ ਚ ਕੋਈ ਕਮੀ ਨਹੀਂ ਕੀਤੀ। ਸਾਨੂੰ ਭਰੇ ਹੋਏ ਨੂੰ ਇਸ ਜਹਾਨ ਨੇ ਦੱਸਿਆ ਤੂੰ ਸਖਣਾ ਹੈ, ਚੀਜ਼ਾਂ ਇਕੱਠੀਆਂ ਕਰ ਫਿਰ ਤੂੰ ਭਰਿਆ ਜਾਏਗਾ। ਸੋ ਅਸੀਂ ਚੀਜ਼ਾਂ ਇਕੱਠੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਜੀਵਨ ਅਖੀਰ ਹੋ ਗਿਆ। ਤੇ ਫਿਰ ਸਮਝ ਆਈ ਕਿ ਨਹੀਂ, ਉਸ ਤੇ ਅਸੀਂ ਗਲਤ ਇਕੱਠੀਆਂ ਕੀਤੀਆਂ ਨੇ, ਸਾਡੇ ਕੋਲ ਤੇ ਸਾਰਾ ਕੁਝ ਹੈ ਸੀ, ਔਰ ਉਹ ਚੀਜ਼ਾਂ ਇਕੱਠੀਆਂ ਕਰਨ ਵਿੱਚ ਸਾਡੀਆਂ ਅੱਖਾਂ ਦਾ ਚਾਨਣ ਵੀ ਗਿਆ, ਸਾਡੇ ਕੰਨਾਂ ਦੀ ਸੁਣੋਤ ਵੀ ਗਈ, ਸਾਡੀ ਜਿਸਮ ਦੀ ਜਿਹੜੀ ਤਾਕਤ ਸੀ ਉਹ ਵੀ ਗਈ। ਵਾਹ ਵਾਹ। ਤੇ ਹੁਣ ਜਦੋਂ ਸਭ ਜੋੜ ਲਿਆ ਤੇ ਹੁਣ ਬੈਠੇ ਆ, ਤੇ ਭਰਮ ਹੀ ਨਹੀਂ ਸਾਰਾ? ਭਰਮ ਜੇ ਹੀ ਕੋਈ ਵੇਦਣ ਨਹੀਂ, ਸਭ ਤੋਂ ਵੱਡੀ ਬਿਮਾਰੀ ਭਰਮ ਦੀ ਹੈ। ਇਹਦੇ ਚੋਂ ਬਾਹਰ ਨਿਕਲੋ, ਸਖਣੇ ਦੀ ਸੰਭਾਲ ਕਰੋ। ਅਸੀਂ ਖਾਲੀ ਹੱਥ ਹੋਵੀਏ ਤੇ ਅਸੀਂ ਬਹੁਤ ਆਜ਼ਾਦ, ਬਹੁਤ ਸੌਖੇ ਹੁੰਦੇ ਹਾਂ। ਜਦੋਂ ਅਸੀਂ ਹੱਥ ਵਿੱਚ ਕੋਈ ਬੈਗ, ਕੋਈ ਥੈਲਾ, ਕੋਈ ਪਰਸ, ਕੋਈ ਚੀਜ਼ ਚੁੱਕੀ ਹੋਈ ਹੈ ਨਾ, ਤੇ ਸਾਨੂੰ ਹਰ ਵੇਲੇ ਹੁੰਦਾ ਏ ਡਿੱਗਣਾ ਪਵੇ, ਸਾਂਭ ਕੇ ਰੱਖੀਏ, ਗਵਾਚ ਨਾ ਜਾਏ। ਆਪਣਾ ਆਪ ਅਸੀਂ ਗਵਾ ਚੁੱਕੇ ਆ, ਉਹਦਾ ਸਾਨੂੰ ਕੋਈ ਮਸਲਾ ਨਹੀਂ। ਫਿਕਰ ਕੀ ਹੈ ਸਾਨੂੰ ਕਿ ਜੋ ਸਮਾਨ ਚੁੱਕਿਆ ਉਹ ਗਵਾਚ ਨਾ ਜਾਏ, ਉਹ ਗਵਾਚ ਗਿਆ ਉਹਦੇ ਵਰਗਾ ਤੇ ਫਿਰ ਬਾਜ਼ਾਰੋਂ ਲੱਭ ਜਾਣਾ, ਤੇ ਜੋ ਆਪਣਾ ਆਪ ਗਵਾਈ ਬੈਠੇ ਆ ਇਹ ਦੁਬਾਰਾ ਨੀ ਲੱਭਣਾ, ਇੱਕੋ ਵਾਰ ਲੱਭਾ। ਕਿਹੜੇ ਖਾਤੇ ਪੇ ਲਾਨੇ ਆ ਇਹਨੂੰ? ਸੋ ਨਜ਼ਮ ਸਾਹਿਬ ਦੀ ਇਹ ਨਜ਼ਮ ਜਿਹੜੀ ਹੈ ਖਿਆਲ ਕੇ ਖਿਆਲ, ਇਹ ਕਹਿੰਦੀ ਅੰਤ ਨਾ ਫੋਲੋ ਜੀ ਅੱਖੀਆਂ ਦੀ ਛੋਪਾਲ, ਇੱਕ ਦੂਜੇ ਨੂੰ
जो साड़ी तक के जो असि एक दूजे नू वेखने आ उस तो वड्डी ते शाही कोई नहीं है। भरिया की डोलो जी सखने दी करो संभाल जो अपने कुल जमा जोड़े इकट्ठे ओदे तो आजाद होवो। आजादी लेनी है असि आजादी आजादी करने आ ना आजादी की है अपनी कैद विचों अपने आप नू पहले आप आजाद करांगे ते कुल दी आजादी दी गल करांगे ना। वाह अंत भुलावा जे ढेर ते अंदर ढेरी ओ केड़ा अंत है जिदी असि गल करने आ केड़ा अखीर है सानू ते नहीं पता। एक तक पूरन है जो मेरी ना तेरी जेड़ी साडे कोल तक के ओ भी ते उस मालिक दी दित्ती होई है जेड़ा साडे सब दे अंदर सांझा है ओ तक साडी अपनी है। असि की करने आ कि असि इस विहार दे विच आ के अपनी नजर गवा देने आ ते जो विहार विखाउंदा है ओ वेखने आ। साडे कोल हर वेले सोशल मीडिया ते टीवी दे उते केबल दे उते हर वेले चल रही है ऐ खा लो ते ऐ पा लो दो चीजां दे इश्तहार। तुसी थोड़ी देर अद्धा घंटा किसी भी सोशल मीडिया ते बह के देख लो इको गल ऐ खा लो ते ऐ पा लो एदे इलावा गल ही कोई नहीं है। और यही गल सानू अधूरा करती है अगर असी एक दूजे नू मिलन लई मिलिए प्यार लई वेखीए ते असी मुकम्मल आ भुख मुक जांदी है। क्यों कहंदे ने आशकां नू भुख नहीं लगदी नींद नहीं आउंदी क्यों क्योंकि ओहनां लई ऐ विहारी चीजां बेमानी हो जांदियां ने। सत्या खाण नाल नहीं आंदी जे खाण दे नाल सत्या आउंदी ते अमीर लोग ते बीमार ही ना होंदे फिर ओहनां कोल ते खाण लई बहुत हुंदा है ना। सत्या आंदी है खुशी दे नाल आजादी दे नाल ਉਤੇ ਆਪਣੀ ਜੋੜੀ ਮਾਇਆ ਦੇ ਕੈਦੀ ਨੇ ਉਹਨਾਂ ਨੇ ਆਜ਼ਾਦ ਕਿੱਥੋਂ ਹੋਣਾ ਤੇ ਰੋਗ ਤੇ ਬਣਨੇ ਹੀ ਬਣਨੇ ਨੇ। ਫਿਰ ਅਸੀਂ ਕਿੰਨਾ ਕੀ ਰੋਗ ਦੇਖਨੇ ਆਏ ਜਾਨਵਰਾਂ ਲਈ ਪਰਿੰਦਿਆਂ ਲਈ ਦਰਖਤਾਂ ਲਈ ਕਿੰਨੀਆਂ ਕੀ ਬਿਮਾਰੀਆਂ ਨੇ ਕਿਉਂਕਿ ਆਜ਼ਾਦ ਨੇ ਖੁਸ਼ ਨੇ। ਦਰਖਤ ਬਿਲਕੁਲ ਵਿੱਚੋਂ ਮੁੱਕਿਆ ਵੀ ਹੋਵੇ ਨਾ ਤੇ ਉਹ ਬਾਹਰੋਂ ਖਲੋਤਾ ਹੀ ਰਹਿੰਦਾ ਔਰ ਅਖੀਰ ਤੱਕ ਹਰਾ ਰਹਿੰਦਾ ਭਾਵੇਂ ਉਹਦਾ ਇੱਕ ਪੱਤਰ ਹਰਾ ਰਵੇ। साडे अंदर वो चीज नहीं है क्योंकि असी कैद विच अपने परम दी कैद विच इस विहार दी कैद विच अपने आप नू वखरा करन दी कैद विच अपने आप नू सब तो वड्डा वखाण दी कैद विच असी ज्यों ते रहे ही नहीं। ते ओ नजम साहब दी नजम कहंदी है कि एक एक तक बहुत ते साडे ज्यों ले खुले ना खोलो जी बंद है वहम ख्याल ए परम ए वहम गुमान ए सब बंद ने ना ते खुलना ही कोई नहीं। साडा की काम है असी सुनिए किन्नू कुदरत नू चिड़िया दी आवाज आउंदी है हवा लंघदी है रुखां दे विचों ते ओ सुर सुणाउंदी है हवा साडा साह बन के अंदर जांदी है ते हां बनदी है अंदर जाके मुकदी है रिजेक्ट होंदी है ती ओ ना बनदी है ते बाहर आउंदी है। वाह वाह ते जे ओ इनकार ना बने ते अगला इकरार कित्थों आवेगा। सो सानू इनकार करना है गुरमुर्शिद नहीं इनकार जिहा ते इनकार किस तरह होवेगा असि इन्ने वधिया नहीं आ कि असि कल्ले कल्ले इनकार कर लईए। असि एक दूजे नू मिलने आ एक दूजे नू पुछने आ एक दूजे नाल सवाल करने आ एक दूजे तो समझने आ सिखने आ फिर असी गल करने आ कि हां ए ठीक ही है गलत है फिर जो असी इकट्ठे होने आ ते असी ताकत बनने आ फिर इनकार आउंदा है। सुनन मिलावा जी कहन विछोड़े नाल जदों असी सुनांगे ते साडा अपने आप दे नाल मिलावा होंदा है मिलने आ असी अपने आप नूं ते जदों अपने आप नूं मिलने आ ना ते फिर असी कुल खलकत नूं मिलने आ। विहार ने सानू इन्ना मसरूफ कर दिता है कि असी घड़ी दियां सुइयां देखने आ और हिसाब लाने आ और फिर असी एक दूजे नू मिलन दा टाइम देने आ। दसो मिलन दा कोई वेला होंदा है? बुल्ले शाह ते कहंदा है घड़ियाली दियो निकाल नी अज पी घर आया लाल नी। वाह वाह बहुत अच्छे। मिलन जिसले होवे ते घड़ी ते बंद कर दियो घड़ी चुक दियो विचों
वेला उदो बनेगा जदों असीं मिलांगे। सो कोई सवाल तुहाडे कोल होवे कोई चीज ते फिर वरना असीं किसी होर नाल। मेरे कोल कमेंट आए ने, बहुत चंगा कीता तुसीं पुछिया। बलबीर बब्बी जी लिखदे ने, बेअंत खूबसूरत विचार अज दे समय विच जिंदगी जीउण लई अति कीमती विचार, किवें धन्नवाद करां मान जी, इंज लग रिहा है जिवें रब ही गल्लां कर रिहा होवे। मान जी, हेलो। हां जी, हां जी, देखो जिहड़ी असीं इह हुणे लाइन पढ़ी है ना, सुनन मिलावा जे, हुण इहनां ने जो कमेंट कीता उहदे पिछे इहनां दा सुनन है ना। हुण एक सुनन ओ वे जिहड़ा सानू जोर जबरदस्ती सुनाया जांदा है, वे बह जाओ ते इह तकरीर सुनो। एक सुनन है जिहड़ा असीं अपनी मर्जी नाल सुनने आ। हुण इहनां दोनां सुनन दे विच फर्क है। एक ऑर्डर सुनना है ते एक मन मर्जी सुनना है। हुण ओह मन मर्जी सुनन ने सानू मिलाया, सुनन मिलावा जे, हुण किथे बैठे ने, कौन ने, सानू ते नहीं पता। लेकिन ए वाज, छोटी जिनी वाज, छोटा जिना कनेक्शन, तुहाडे राही किथे किथे आवाज पहुंची, तुहाडे राही किवें सारे जुड़ गए, इकट्ठे हो गए। सो ए जीवन है, रल के बैण, रल के गल करन, रल के खान, रल के जीवन, ए असल जीवन है। जबरू नाई सानू जेड़े जीवन दी कहानी करदा है और जेड़े जीवन विच ओह चाहुंदा है कि असी जिंदा रहिए और असी जीविए, असी हुण जी नहीं रहे। जीन तां है, हां असी ए कह सकने आ, ए झटपल जेड़ी असी गल कीती एदे च असी जी रहे हां। हुण जाती तौर दे उत्ते रोटी खानी, आराम करना, काम करना, ओह ते परसनल होया ना, ते जाती होया, ओदी लोड है मेरे वजूद नूं, ठीक है। लेकिन ए जो असी गलबात कर रहे हां और सब दे नाल इसलिए सांझ बना रहे हां, ए वे जीवन असल। ते ओह असी अपने कली कली मैं चो बाहर नहीं निकलदे कि असी सांझे जीवन दे विच जी सकीए, कोई वड्डा साह लै सकीए। जदों असी थक जाने आ, हफ जाने आ, ते असी लम्मा होका भरने आ ना, ओ लम्मा एक साह लैने आ कि बस हो गई है। उस लम्मे साह तो बाद असी एकदम साड़ी पूरी देह जिहड़ी उहनूं सकून आउंदा है। ते जदों असी सारे रल के जीउने आ ना, ते फिर असी लम्मा साह लैने आ, सब ते साह रलदे ने, ते एक वड्डा साह बनदा है जिहड़ा फिर एक दूजे नूं साह देंदा है। साह तो ही फिर वसा बनता है, इतबार यकीन अपने होण दा। जी मान जी, कोई होर सवाल, कोई गलबात? मेरे ख्याल तुसी जेड़ी हवा बारे गल कर रहे हो, उनू थोड़ा जा उदा होर एक्सप्लेन कर दे, क्योंकि वो दिखण वाली चीज नहीं, उदा कोई रंग नहीं, उदा कोई रूप नहीं, लेकिन उदे बिना जिंदगी नहीं, इन्नी जरूरी चीज है। और असी कदे इस गल लई थैंकफुल नहीं हुंदे भी सानू हवा मिलदी पई है। तुसी बहुत अच्छा कर रहे हो, मेरा ख्याल है वो इस दे नाल मिलदी जुलदी गल है। जी हां जी, हां जी, हवा दे बारे भी गल असी कर सकने आ कि जिस तरह असी वो लेख है जिहड़ा वो फेसबुक ते उत्ते सब दे नाल सांझा कीता सी। जी जी, कि जदों असी गल करने आ, चलो गुरबानी दे विचों ले लईए सी, आद सच जुगाद सच। ते ओ जदों असी कहने आ आद सच, ते आद विच की है जो सच है, कुछ होएगा ते सच होएगा ना, ओ की है जो सच है। सो ओथों फिर असी गल देखी कि ए पांच तत् जदों मिलदे ने ते सच बनदा है, ए पांच तत् जदों रल के दान करदे ने ते सच बनदा है। सो आद सच, क्योंकि पांच तत् हाजिर ने, ਉਹ ਪੰਜ ਤੱਤ ਦਾਨ ਕਰਨ ਲਈ ਤਿਆਰ ਨੇ ਔਰ ਉਹਨਾਂ ਨੇ ਦਾਨ ਕਰਨਾ ਸ਼ੁਰੂ ਕੀਤਾ ਤੇ ਉਹ ਸੱਚ ਹੋ ਗਏ। ਜੁਗਾਦ ਸੱਚ, ਵੇਲਾ ਸੱਚ ਹੁੰਦਾ ਏ ਜਦੋਂ ਅਸੀਂ ਇਹਨਾਂ ਪੰਜਾਂ ਤੱਤਾਂ ਦੀ ਵਰਤੋਂ ਸ਼ੁਰੂ ਕਰਨੇ ਆ। ਹੁਣ ਇਹ ਵੇਲਾ ਜਿਹਦੇ ਵਿੱਚ ਅਸੀਂ ਸਾਰੇ ਬੈਠੇ ਹਾਂ, ਇਹਦੇ ਵਿੱਚ ਕਿਸੇ ਦਾ ਇੱਕ ਦੂਜੇ ਦੇ ਨਾਲ ਕੋਈ ਵੀ ਰਿਸ਼ਤਾ ਪੈਸੇ ਦਾ ਨਹੀਂ ਹੈ, ਤੇ ਇਹ ਵੇਲਾ ਸੱਚ ਹੈ।
ਜਦੋਂ ਅਸੀਂ ਉਸ ਲੈਣ ਦੇਣ ਮੇਲ ਵਰਤਨ ਤੋਂ ਬਾਹਰ ਨਿਕਲ ਕੇ ਮਿਲਨੇ ਆ ਨਾ ਤੇ ਉਹ ਸੱਚ ਹੁੰਦਾ। ਪਹਿਲੇ ਮੇਲ ਵਰਤਨ ਹੁੰਦੀ ਸੀ ਕਿ ਚਲੋ ਕਿਸੇ ਦੀ ਲੋੜ ਹੈ, ਜਿਸ ਤਰ੍ਹਾਂ ਪੈਸਾ ਨਹੀਂ ਹੁੰਦਾ ਸੀ ਤੇ ਵਿਆਹ ਸ਼ਾਦੀਆਂ ਦੇ ਉੱਤੇ ਲੋਕਾਂ ਨੇ ਜਾਣਾ ਤੇ ਥੋੜਾ ਥੋੜਾ ਸਭ ਨੇ ਹਿੱਸਾ ਪਾਣਾ। ਬਿਲਕੁਲ। ਹੁਣ ਕੀ ਹੈ, ਹੁਣ ਕਰੋੜਾਂ ਦਾ ਵਿਆਹ ਹੋ ਰਿਹਾ ਹੁੰਦਾ ਤੇ ਜਿਹੜੇ ਜਾ ਰਹੇ ਨੇ ਉਹ ਵੀ ਲੱਖਾਂ ਦੇ ਰਹੇ ਨੇ। ਇਹ ਵਿਆਹ ਇਹ ਕੀ ਹੋਇਆ, ਦੇਣ ਵਾਲਿਆਂ ਕੋਲ ਵੀ ਵਾਧੂ ਤੇ ਲੈਣ ਵਾਲਿਆਂ ਕੋਲ ਵੀ ਵਾਧੂ। ਉਹ ਜਿਹੜਾ ਸਾਡਾ ਪੰਜਾਬ ਦਾ ਇੱਕ ਸਿਸਟਮ ਸੀ ਜਿਹਦੇ ਵਿੱਚ ਲੈਣ ਦੇਣ ਸੀ ਉਹ ਹੋਰ ਸੀ। ਹੁਣ ਹਵਾ ਕੀ ਕਰਦੀ ਹੈ ਪਈ, ਹਵਾ ਸਾਨੂੰ ਸਾਹ ਦੇ ਰਹੀ ਹੈ, ਹਵਾ ਸਾਨੂੰ ਜ਼ਿੰਦਾ ਰੱਖ ਰਹੀ, ਹਵਾ ਝੁਲਦੀ ਏ ਪਈ, ਦਿਸਦੀ ਨਹੀਂ। ਕੌਣ ਗੁਰੂ? ਹਵਾ ਏ ਜਿਹੜੀ ਉਹ ਗੁਰੂ ਹੈ, ਮੁਰਸ਼ਿਦ ਵੀ ਏ ਔਰ ਢੰਗ ਔਰ ਤਰੀਕਾ ਵੀ ਹੈ, ਦੋਨੋ ਮਾਨੇ ਨੇ ਉਹਦੇ। ਹਵਾ ਨਾ ਹੋਵੇ ਤੇ ਸਾਹ ਕਿਥੋਂ ਆਵੇ, ਸਾਹ ਨਾ ਹੋਵੇ ਤੇ ਜਿਉਣ ਕਿਥੋਂ ਹੋਵੇ। ਇੱਕ ਇੱਕ ਸਾਹ ਇੱਕ ਪਲ ਲਈ ਖਲੋ ਜਾਏ ਤੇ ਵੇਖੋ ਫਿਰ ਕੀ ਬਣਦਾ। ਨਜ਼ਮ ਸਾਹਿਬ ਦੀ ਹੀ ਇੱਕ ਨਜ਼ਮ ਏ ਕਿ ਪੂਰੀ ਨਹੀਂ ਇਸ ਤੇ ਸਾਨੂੰ ਯਾਦ ਕਿ ਵਾਹ ਸਾਹ ਤੇਂਡਾ ਵਾਹ ਸਾਹ ਮੇਂਡਾ, ਵਾਹ ਤੇਰਾ ਵੀ ਸਾਹ ਏ ਤੇ ਵਾਹ ਮੇਰਾ ਵੀ ਸਾਹ ਏ। ਅਸਾਂ ਰੁੱਖ ਟੁਰਨੇ, ਜਿਥਾਂ ਪੈਰ ਧਰਨੇ ਉਥਾਂ ਜੜ ਫੜਨੀ। ਅਸੀਂ ਟੁਰਦੇ ਹੋਏ ਦਰਖਤ ਆ, ਟੁਰਦੇ ਹੋਏ ਰੁੱਖ ਆ, ਜਿਥੇ ਪੈਰ ਰੱਖਣੇ ਆ ਉਥੇ ਅਸੀਂ ਜੜ ਫੜ ਲੈਣੇ ਆ। ਖੈਰ ਪਾਲੇ ਆ ਖੈਰ ਕਰ ਦੇ ਬਣਾਏ, ਸਾਨੂੰ ਖੈਰ ਨੇ ਪਾਲੇ ਆ ਤੇ ਅਸਾਂ ਖੈਰ ਹੀ ਕਰਨੀ ਹੈ। ਵਾਹ ਸਾਹ ਪੈਂਡਾ ਵਾਹ ਸਾਹ ਮੈਂਡਾ। ਸੋ ਹਵਾ ਏ ਜਿਹੜੀ ਉਹ ਅਨਦਿਸਣੀ ਏ, ਲੇਕਿਨ ਕਰਦੀ ਕੀ ਏ, ਉਹ ਸਾਡੇ ਅੰਦਰ ਨਾ ਹੋਵੇ ਤੇ ਅਸੀਂ ਕੁਝ ਵੇਖ ਨਹੀਂ ਸਕਦੇ। ਇਹ ਕਮਾਲ ਏ ਉਹਦਾ। ਉਹ ਜੋ ਆਪ ਅਨਦਿਸਣੀ ਏ ਉਹ ਸਾਡਾ ਦਿਸਣ ਬਣਦੀ ਏ, ਸਾਨੂੰ ਵਿਖਾਉਂਦੀ ਏ। ਤੇ ਸਾਹ ਜਿਹੜਾ ਸਾਨੂੰ, ਅਸੀਂ ਸ਼ੁਰੂ ਚ ਗੱਲ ਕੀਤੀ ਨਾ ਕਿ ਵਿਹਾਰ ਸਾਨੂੰ ਦੱਸ ਰਿਹਾ ਕਿ ਤੁਹਾਡੇ ਕੋਲ ਕੁਝ ਹੋਵੇਗਾ ਫਿਰ ਤੁਸੀਂ ਕੁਝ ਹੋ, ਉਂਝ ਤੁਸੀਂ ਕੁਛ ਨਹੀਂ ਹੋ, ਸੱਖਣੇ ਹੋ। ਹਾਲਾਂਕਿ ਅਸੀਂ ਭਰੇ ਹੋਏ ਆ, ਸਾਨੂੰ ਜੋ ਕੁਦਰਤ ਵੱਲੋਂ ਦਾਨ ਹੋਇਆ ਏ, ਜੋ ਕੁਦਰਤ ਨੇ ਸਾਨੂੰ ਭਰਿਆ ਏ, ਅਸੀਂ ਉਸ ਇਲੂਜਨ ਦੇ ਵਿੱਚ ਆ ਗਏ ਆ ਕਿ ਸਾਨੂੰ ਵਿਹਾਰ ਚ ਚੀਜ਼ਾਂ ਕੱਟੀਆਂ ਕਰਾਂਗੇ ਤੇ ਅਸੀਂ ਭਰੇ ਜਾਵਾਂਗੇ। ਅਸੀਂ ਭੁੱਲ ਗਏ ਆ ਕਿ ਰੱਬ ਨੇ ਕੁਦਰਤ ਨੇ ਸਾਨੂੰ ਕਿਵੇਂ ਭਰਿਆ। ਹੁਣ ਉਹਨੇ ਜੋ ਸਾਨੂੰ ਸਾਹ ਦਿੱਤਾ, ਸਾਡੇ ਕੋਲ ਕੋਈ ਬੰਦਾ ਇਸ ਵੇਲੇ ਬਹਿ ਕੇ ਗਿਣਤੀ ਗਿਣ ਸਕਦਾ ਕਿ ਅਸੀਂ ਕਿੰਨੇ ਸਾਹ ਲਏ ਨੇ ਅੱਜ ਦਿਨ ਤੱਕ, ਇੰਨੀ ਆਕਸੀਜਨ ਕਿੱਥੋਂ ਆਈ ਹੈ, ਕੋਈ ਮੁੱਲ ਲਿਆ ਰੱਬ ਨੇ? ਉਹਦੀਆਂ ਫੈਕਟਰੀਆਂ ਲੱਗੀਆਂ ਹੋਈਆਂ ਨੇ ਹਰ ਥਾਂ ਦੇ ਉੱਤੇ, ਮੁਫ਼ਤ ਸਾਹ ਦੇ ਰਹੀਆਂ ਨੇ। ਦਰਖਤ ਹਰ ਜਗ੍ਹਾ ਦੇ ਉੱਤੇ ਮੁਫ਼ਤ ਸਾਹ ਦੇ ਰਹੇ ਨੇ। ਕਦੀ ਆਵਾਜ਼ ਦਿੱਤੀ ਉਹਨਾਂ ਨੇ ਕਿ ਮੈਂ ਤੁਹਾਨੂੰ ਸਾਹ ਦੇ ਰਿਹਾ? ਕਦੀ ਅਹਿਸਾਨ ਜਤਾਇਆ? ਕਦੀ ਰੋਪ ਪਾਇਆ? ਕਦੀ ਪੈਸੇ ਮੰਗੇ? ਇਹ ਤੇ ਦਰਵੇਸ਼ ਨੇ, ਆਪਣੇ ਆਪ ਉਖਲਾਉਂਦੇ ਨੇ, ਜਿੱਥੇ ਬੀਨ ਡਿੱਗਾ ਏ ਉਹ ਖਲੋਤੇ ਨੇ ਤੇ ਆਕਸੀਜਨ ਬਣਾਉਣੀ ਸ਼ੁਰੂ ਕਰ ਦਿੱਤੀ। ਤੇ ਅਸੀਂ ਉਹ ਜੋ ਸਾਹ ਲੈ ਰਹੇ ਆ, ਸਾਹ ਨੂੰ ਦੇਖੋ, ਇੱਕ ਸਾਹ ਰੁੱਖ ਵਰਤਦਾ, ਇੱਕ ਸਾਹ ਅਸੀਂ ਵਰਤਨੇ ਆ, ਸਾਡਾ ਤੇ ਦਰਖਤ ਦਾ ਰਿਸ਼ਤਾ ਏ ਆਪਸ ਵਿੱਚ। ਹੁਣ ਰੁੱਖ ਜਿਹੜਾ ਸਾਹ ਵਰਤਦਾ ਏ ਉਹ ਛਾਂ ਵੀ ਬਣਾਉਂਦਾ ਏ, ਉਹ ਫਲ ਵੀ ਬਣਾਉਂਦਾ, ਫੁੱਲ ਵੀ ਬਣਾਉਂਦਾ, ਲੱਕੜ ਵੀ ਬਣਾਉਂਦਾ, ਅਸੀਂ ਉਹਨੂੰ ਵੱਢ ਟੁੱਕ ਕੇ ਅਖੀਰ ਤੱਕ ਵਰਤ ਲਿਆ, ਠੀਕ ਏ, ਉਹਨੇ ਤੇ ਆਪਣੀ ਕਰਨੀ ਪੂਰੀ ਕਰ ਲਈ। ਜਿਹੜਾ ਸਾਹ ਉਹਨੇ ਸਾਨੂੰ ਦਿੱਤਾ, ਅਸੀਂ ਉਹ ਸਾਹ ਲਿਆ, ਅਸੀਂ ਉਹ ਸਾਹ ਦੇ ਨਾਲ ਬਣਾਈ ਮੈਂ, ਅਸੀਂ ਉਹ ਸਾਹ ਦੀ ਵਰਤੋਂ ਕਿਵੇਂ ਕੀਤੀ ਹੈ, ਸਿਰਫ ਮੈਂ ਬਣਾਉਣ ਲਈ, ਆਪਣਾ ਭਾਰ ਬਣਾਉਣ ਲਈ, ਚੀਜ਼ਾਂ ਇਕੱਠੀਆਂ ਕਰਨ ਲਈ, ਜਮਾ ਜੋੜ ਲਈ, ਦੂਜਿਆਂ ਦੇ ਗਾਟੇ ਲਾਉਣ ਲਈ, ਦੂਜਿਆਂ ਤੇ ਜ਼ੁਲਮ ਕਰਨ ਲਈ। ਬਾਤ ਇਹ ਨਹੀਂ ਸੀ। ਸੋ ਉਹ ਜਿਹੜੀ ਆਦ ਸੱਚ ਵਿੱਚ ਸੀ, ਉਹ ਅਸਾਂ ਜੁਗਾਦ ਵਿੱਚ ਸੱਚ ਤੇ ਨਾ ਰਹਿਣ ਦਿੱਤੀ, ਅਸੀਂ ਤੇ ਉਹਨੂੰ ਕੂੜ ਬਣਾ ਦਿੱਤਾ। ਸਾਹ ਤੇ ਇਸ ਲਈ ਏ ਕਿ ਅਸੀਂ ਆਪਣੇ ਵਰਗੇ ਕਿਸੇ ਦੂਜੇ ਦਾ ਸਾਹ ਬਣੀਏ, ਅਸੀਂ ਕਿਸੇ ਦੂਜੇ ਨੂੰ ਸਾਹ ਦਵਾਈਏ, ਅਸੀਂ ਉਹਨਾਂ ਦੇ ਸਾਹ ਬੰਦ ਕਰਨੇ ਸ਼ੁਰੂ ਕਰ ਦਿੱਤੇ, ਤੇ ਅਸੀਂ ਹਵਾ ਦੇ ਸੱਚ ਨੂੰ ਵੀ ਕੂੜ ਕਰ ਦਿੱਤਾ। ਕੋਈ ਸਵਾਲ ਤੁਹਾਡੇ ਕੋਲ ਆਇਆ ਹੋਵੇ ਫੇਸਬੁੱਕ ਤੇ? ਕੋਈ ਹੋਰ ਨਹੀਂ ਆਇਆ, ਲੇਕਿਨ ਮੈਂ ਮੈਂਸ਼ਨ ਕਰਨਾ ਚਾਹਾਂਗਾ ਕਿ ਮੇਰੀ ਟੀਮ ਦੇ
ਮੈਂਬਰ ਜਿਹੜੇ ਹੈਗੇ ਨੇ ਗੋਲਡ ਮਹਿਰਾ ਜੀ ਸਾਡੇ ਟੈਕਨੀਕਲ ਡਾਇਰੈਕਟਰ ਨੇ ਸਾਡੇ ਨਾਲ ਜੁੜੇ ਹੋਏ ਨੇ ਗਰੁੱਪੀ ਚਾਹਲ ਜੀ ਸਾਡੇ ਟੀਮ ਮੈਂਬਰ ਨੇ ਉਹ ਵੀ ਜੁੜੇ ਹੋਏ ਨੇ ਔਰ ਉਹਨਾਂ ਦੇ ਨਾਲ ਸਾਡੇ ਜਿਹੜੇ ਐਮ ਡੀ ਨੇ ਦਰਸ਼ਨ ਬਸਰਾਓ ਜੀ ਉਹ ਵੀ ਜੁੜੇ ਹੋਏ ਨੇ ਜਦੋਂ ਇਹ ਲੋਕ ਇਸ ਤਰ੍ਹਾਂ ਜੁੜਦੇ ਨੇ ਉਹਦੇ ਤੋਂ ਮੈਨੂੰ ਅੰਦਾਜ਼ਾ ਲੱਗਦਾ ਹੈ ਕਿ ਜਿਹੜਾ ਵਖਿਆਨ ਹੈ ਜਿਹੜਾ ਗੱਲ ਚੱਲ ਰਹੀ ਜਿਹੜੀ ਹੈਗੀ ਹੈ ਉਹ ਕਿੰਨੀ ਸਿਖਰ ਦੀ ਹੈ ਆਪਣੇ ਆਪ ਵਿੱਚ ਜੀ ਸਹੀ ਠੀਕ ਹੈ ਜੀ ਅਸੀਂ ਨਾ ਇਹ ਹਵਾ ਦੇ ਬਾਰੇ ਹੀ ਨਜ਼ਮ ਸਾਹਿਬ ਦੀ ਇੱਕ ਹੋਰ ਨਜ਼ਮ ਦੇ ਵਿੱਚ ਹੈ ਗੱਲ ਅਸੀਂ ਨਾ ਉਹਨਾਂ ਦੇ ਨਾਲ ਇਹ ਨਜ਼ਮ ਉਹਨਾਂ ਨੇ ਲਿਖੀ ਜਦੋਂ ਅਸੀਂ ਕਹਿੰਦੇ ਹਾਂ ਬੰਦੇ ਦੀ ਬਰਥਡੇ ਤੇ ਸਾਲਗਿਰਾ ਤੇ ਲਿਖੀ ਸੁਣਾਈ ਫਿਰ ਜਦੋਂ ਛਪੀ ਤੇ ਉਹਨਾਂ ਨੇ ਬਦਲ ਦਿੱਤੀ ਥੋੜੀ ਤੇ ਹਰ ਸਾਲ ਗੱਲ ਹੁੰਦੀ ਹੈ ਕਿ ਨਜ਼ਮ ਸਾਹਿਬ ਜਨਮ ਦਿਨ ਮੁਬਾਰਕ ਸਾਲਗਿਰਾ ਮੁਬਾਰਕ ਸਾਰੇ ਜਿੰਨੇ ਸੰਗਤੀ ਹੈ ਨੇ ਸਾਰੇ ਕਹਿ ਰਹੇ ਹੁੰਦੇ ਨੇ ਨਜ਼ਮ ਸਾਹਿਬ ਅੱਗੋਂ ਹਮੇਸ਼ਾ ਕਹਿੰਦੇ ਨੇ ਕਿ ਇਹ ਦੱਸੋ ਕਿ ਇਹ ਕੀ ਹੋਇਆ ਕਿ ਤੁਸੀਂ ਇੱਕ ਦਿਨ ਨੂੰ ਬਣਾ ਲਿਆ ਕਿ ਇਸ ਦਿਨ ਤੁਸੀਂ ਪੈਦਾ ਹੋਏ ਉਹਨਾਂ ਕਿਹਾ ਬੰਦਾ ਤੇ ਰੋਜ਼ ਪੈਦਾ ਹੁੰਦਾ ਕਹਿੰਦੇ ਨੇ ਬੰਦਾ ਤੇ ਹਰ ਪਲ ਜੰਮਦਾ ਏ ਪਿਆ ਤੇ ਤੁਸੀਂ ਕੀ ਇੱਕ ਵੇਲੇ ਦੇ ਉੱਤੇ ਤੁਸੀਂ ਕਹਿੰਦੇ ਹੋ ਅਸੀਂ ਢੋਲ ਮਾਰਨੇ ਨੇ ਹਰ ਵੇਲੇ ਢੋਲ ਮਾਰੋ ਬੰਦਾ ਹਰ ਵੇਲੇ ਪਿਆ ਜੰਮਦਾ ਏ ਬੰਦਾ ਹਰ ਵੇਲੇ ਨਵਾਂ ਪਿਆ ਹੁੰਦਾ ਏ ਸੋ ਇਹ ਉਹਨਾਂ ਨੇ ਲਿਖੀ ਉਦੋਂ ਉਹਨਾਂ ਹੱਥਾਂ ਦੀਆਂ ਕੋਈ ਕਿਵੇਂ ਸੁਗਾਤਾਂ ਮੋੜੇ ਸੁਗਾਤ ਤੋਹਫਾ ਹੈ ਜੀ ਖਾਸ ਚੀਜ਼ ਕੋਈ ਜੀ ਹੈ ਬੜੀ ਸੁਗਾਤ ਹੈ ਜਿਹੜੀ ਵਿਰਲੀ ਵਿਰਲੀ ਲੱਭਦੀ ਹੈ ਉਹਨਾਂ ਹੱਥਾਂ ਦੀਆਂ ਕੋਈ ਕਿਵੇਂ ਸੁਗਾਤਾਂ ਮੋੜੇ ਦਾਣਾ ਦਾਣਾ ਕਰਕੇ ਜਿਨ੍ਹਾਂ ਉਗਾਇਆ ਰਿੰਨ ਖਵਾਇਆ ਬੁਰਕੀ ਬੁਰਕੀ ਤੰਦ ਤੰਦ ਕੱਤ ਪਵਾਇਆ ਇਹ ਹੁਣ ਆਪਣੇ ਜਨਮ ਦਿਨ ਤੇ ਲਿਖ ਰਹੇ ਨੇ ਕਿ ਉਹਨਾਂ ਹੱਥਾਂ ਦਾ ਦੇਣਾ ਕਿਵੇਂ ਦੇ ਸਕਨੇ ਆ ਜਿਨ੍ਹਾਂ ਨੇ ਇੱਕ ਇੱਕ ਦਾਣਾ ਕਰਕੇ ਉਗਾਇਆ ਜਿਨ੍ਹਾਂ ਨੇ ਇੱਕ ਇੱਕ ਦਾਣੇ ਨੂੰ ਪੀ ਕੇ ਰੋਟੀ ਪਕਾ ਕੇ ਇੱਕ ਇੱਕ ਬੁਰਕੀ ਖਵਾਈ ਹੈ ਜਿਨ੍ਹਾਂ ਨੇ ਇੱਕ ਇੱਕ ਤੰਦ ਜੋੜ ਕੇ ਸਾਡੇ ਨੰਗ ਨੂੰ ਕਜਿਆ ਹੈ ਕਿਵੇਂ ਅਸੀਂ ਉਹਨਾਂ ਹੱਥਾਂ ਦੀਆਂ ਸੁਗਾਤਾਂ ਮੋੜ ਸਕਨੇ ਆ ਉਹਨਾਂ ਦਿਲਾਂ ਦੀਆਂ ਹੁਣ ਕੌਣ ਕਿਤਾਬਾਂ ਜੋੜੇ ਜਿਨ੍ਹਾਂ ਨਾਵਾਂ ਪਤਾ ਲਿਖਾਇਆ ਕੋਈ ਨਾ ਵੰਡ ਗਏ ਜੀ ਉਜਾਮਾ ਉਹ ਕਿੱਥੇ ਟੁਰ ਗਏ ਨੇ ਸਾਰੇ ਜਿਨ੍ਹਾਂ ਨੇ ਸਾਨੂੰ ਜੀਵਨ ਢੰਗ ਦੱਸਿਆ ਹੈ ਉਹਦੇ ਵਿੱਚ ਜਬਰੂ ਨਾਈ ਵਰਗੇ ਵੀ ਨੇ ਉਹਦੇ ਵਿੱਚ ਬਾਬਾ ਫਰੀਦ ਉਹਦੇ ਵਿੱਚ ਸ਼ਾਹ ਹੁਸੈਨ ਉਹਦੇ ਵਿੱਚ ਗੁਰੂ ਨਾਨਕ ਉਹਦੇ ਵਿੱਚ ਸਾਡੇ ਸਾਰੀ ਰੀਤ ਦੇ ਸ਼ਾਇਰ ਨੇ ਉਹਦੇ ਵਿੱਚ ਭਗਤ ਕਬੀਰ ਹੀ ਉਹਦੇ ਵਿੱਚ ਰਵਿਦਾਸ ਹੈ ਉਹ ਕਹਿੰਦੇ ਨੇ ਉਹ ਸਾਰੇ ਕਿੱਥੇ ਟੁਰ ਗਏ ਨੇ ਜਿਨ੍ਹਾਂ ਨਾਵਾਂ ਪਤਾ ਲਿਖਾਇਆ ਕੋਈ ਨਾ ਕਿਹੜੇ ਪਤੇ ਤੇ ਉਹਨਾਂ ਨੇ ਚਿੱਠੀ ਪਾਈ ਹੈ ਕਿ ਜਿਹੜੇ ਰਾਏ ਸਾਨੂੰ ਪਾ ਗਏ ਉਹ ਅਸੀਂ ਤੁਹਾਡੇ ਦੇਣਦਾਰ ਹਾਂ ਫੇਰ ਉਹਨਾਂ ਦਿਲਾਂ ਦੀਆਂ ਹੁਣ ਕੌਣ ਕਿਤਾਬਾਂ ਜੋੜੇ ਜਿਨ੍ਹਾਂ ਨਾਵਾਂ ਪਤਾ ਲਿਖਾਇਆ ਕੋਈ ਨਾ ਵੰਡ ਗਏ ਜੀ ਉਜਾਮਾ ਸਾ ਸਬੀਲਾਂ ਲਾ ਰਾਹਾਂ ਤੇ ਪੱਤਰ ਜਿਹੜੇ ਭੋਏ ਰਲ ਗਏ ਸਾਵਾਂ ਦੀਆਂ ਸਬੀਲਾਂ ਲੱਗੀਆਂ ਹੋਈਆਂ ਨੇ ਨਾ ਜਿਹੜੇ ਦਰਖਤ ਨੇ ਤੇ ਇੱਕ ਇੱਕ ਪੱਤਰ ਜਿਹਨੇ ਸਾਨੂੰ ਸਾਹ ਦਿੱਤਾ ਹੈ ਤੇ ਸਾਨੂੰ ਸਾਹ ਦੇ ਕੇ ਉਹ ਆਪ ਮਿੱਟੀ ਚ ਰੁਲ ਗਿਆ ਲੱਖਾਂ ਸਾਵਨ ਵਰ ਗਏ ਕਣੀ ਕਣੀ ਦਾ ਲੇਖਾ ਬਣਦਾ ਹੈ ਲੱਖਾਂ ਸਾਵਨ ਵਰ ਗਏ ਨੇ ਜਿਹੜੇ ਅਸਾਂ ਹੰਢਾਏ ਨੇ ਤੇ ਕਣੀ ਕਣੀ ਦਾ ਲੇਖਾ ਬਣਦਾ ਹੈ ਅਸੀਂ ਇੱਕ ਇੱਕ ਕਣੀ ਦਾ ਲੇਖਾ ਕਰਨਾ ਹੈ ਕਿਹੜੀਆਂ ਅੱਖੀਆਂ ਚਾਵਨ ਡੁੱਲਿਆ ਕੀੜੀ ਦਾ ਕਿਵੇਂ ਅਸੀਂ ਚੁੱਕ ਸਕਨੇ ਆ ਕੀੜੀ ਕੋਲੋਂ ਕੁਝ ਡੁੱਲ ਜਾਏ ਤੇ ਸਾਡੀ ਵਿਹਾਰੀ ਅੱਖ ਨਾਲ ਤੇ ਨਹੀਂ ਦਿਸਦਾ ਕੀੜੀ ਦਾ ਡੁੱਲਿਆ ਚੁੱਕਣ ਲਈ ਕੀੜੀ ਹੋਣਾ ਪੈਣਾ ਕੀੜੀ ਦਾ ਡੁੱਲਿਆ ਵੇਖਣ ਲਈ ਕੀੜੀ ਵਾਲੀ ਨਜ਼ਰ ਰੱਖਣੀ ਪੈਣੀ ਹੈ ਤੇ ਕੀੜੀ ਕੀ ਹੈ ਇਹ ਸਾਰੇ ਕਰਨਹਾਰ ਇਹ ਸਾਰੇ ਨਿਮਾਣੇ ਹੱਥਾਂ ਵਾਲੇ ਜਿਨ੍ਹਾਂ ਨੇ ਇੱਕ ਇੱਕ ਦਾਣਾ ਉਗਾਇਆ ਜਿਨ੍ਹਾਂ ਨੇ ਇੱਕ ਇੱਕ ਦਾਣਾ ਪੀ ਕੇ ਆਟਾ ਬਣਾ ਕੇ ਗੁੰਨ ਕੇ ਰਿੰਨ ਕੇ ਪਕਾ ਕੇ ਖਵਾਇਆ ਹੈ ਉਹ ਸਾਰੇ ਹੱਥ ਜਿਨ੍ਹਾਂ ਨੇ ਇੱਕ ਇੱਕ ਤੰਦ ਜੋੜ ਕੇ ਕੱਪੜਾ ਬਣਾਇਆ ਹੈ ਇਹ ਸਭ ਕੀੜੀ ਵਰਗੇ ਨੇ ਕਿਉਂ ਕੀੜੀ ਹਰ ਵੇਲੇ ਕੰਮ ਕਰਦੀ ਹੈ ਕਦੀ ਵਿਹਲੀ ਨੀ ਬਹਿੰਦੀ ਤੇ ਕਦੀ ਕੀੜੀ ਨੇ ਦੱਸਿਆ ਮੈਂ ਕਿੰਨਾ ਕੰਮ ਕੀਤਾ ਅਸੀਂ ਥੋੜਾ ਜਿੰਨਾ ਭਾਰ ਚੁੱਕ ਕੇ ਕੋਈ ਆਪਣੇ ਘਰ ਦਾ ਕੋਈ ਆਪਣੇ ਘਰ ਦੇ ਦੋ ਜੀਆਂ ਦਾ
ਤੇ ਅਸੀਂ ਇਹ ਸਮਾਨ ਸਿਰ ਤੇ ਚੁੱਕਿਆ ਹੁੰਦਾ ਵੀ ਅਸੀਂ ਇੰਨਾ ਭਾਰ ਚੁੱਕੇ ਆ। ਇਹ ਦੇਖੋ ਇਹ ਕੀ ਕਰ ਰਹੇ ਨੇ, ਸਾਨੂੰ ਪਤਾ ਹੈ ਜਿਹੜੀ ਅੱਜ ਅਸੀਂ ਰੋਟੀ ਖਾਧੀ ਉਹ ਕਿਹੜੇ ਹੱਥਾਂ ਤੋਂ ਹੋ ਕੇ ਆਈ ਸੀ, ਉਹਦੇ ਅੰਦਰ ਇੱਕ ਇੱਕ ਦਾਣਾ ਕਿੰਨਾ ਹੱਥਾਂ ਦਾ ਉਗਾਇਆ ਹੋਇਆ ਸੀ। ਅੱਜ ਜਿਹੜੇ ਕੱਪੜੇ ਪਾਈ ਬੈਠੇ ਆ ਕਿੱਥੋਂ ਆਏ ਨੇ, ਕਿੰਨਾ ਨੇ ਬਣਾਏ ਨੇ, ਕਿੰਨਾ ਡਿਜ਼ਾਇਨ ਕੀਤੇ ਨੇ। ਸੰਤ ਇਹ ਪਤਾ ਫਲਾਣੇ ਬ੍ਰਾਂਡ ਤੋਂ ਆ ਗਈ ਚੀਜ਼, ਉਹ ਬ੍ਰਾਂਡ ਦੇ ਪਿੱਛੇ ਕੰਮ ਕਰਨ ਵਾਲੇ ਹੱਥ ਤੇ ਨਿਮਾਣੇ ਕੀੜੀਆਂ ਵਰਗੇ ਹੀ ਨੇ ਨਾ, ਜਿਨ੍ਹਾਂ ਦਾ ਨਾਂ ਹੀ ਕੋਈ ਨਹੀਂ। ਬਹੁਤ ਅੱਛੇ ਨਜ਼ਮ ਅਸੀਂ ਦੁਬਾਰਾ ਪੜ੍ਹ ਦਿੰਦੇ ਹਾਂ, ਨਜ਼ਮ ਸਾਹਿਬ ਦੀ ਇਹ ਵਾਲੀ ਜੀ। ਉਹਨਾਂ ਹੱਥਾਂ ਦੀਆਂ ਕੋਈ ਕਿਵੇਂ ਸੁਗਾਤਾਂ ਮੋੜੇ, ਉਹਨਾਂ ਹੱਥਾਂ ਦੀਆਂ ਕੋਈ ਕਿਵੇਂ ਸੁਗਾਤਾਂ ਮੋੜੇ, ਦਾਣਾ ਦਾਣਾ ਕਰਕੇ ਜਿਨ੍ਹਾਂ ਉਗਾਇਆ, ਰਿੰਨ ਖਵਾਇਆ ਬੁਰਕੀ ਬੁਰਕੀ, ਤੰਦ ਤੰਦ ਕੱਤ ਪਵਾਇਆ ਉਹਨਾਂ ਦਿਲਾਂ ਦੀਆਂ, ਹੁਣ ਕੌਣ ਕਿਤਾਬਾਂ ਜੋੜੇ, ਜਿਨ੍ਹਾਂ ਨਾਵਾਂ ਪਤਾ ਲਿਖਾਇਆ ਕੋਈ ਨਾ, ਵੰਡ ਗਏ ਜਿਉ ਜਾਮਾ ਸਾ ਸਬੀਲਾਂ ਲਾ ਰਾਹਾਂ ਤੇ, ਪੱਤਰ ਜਿਹੜੇ ਭੋਏ ਰਲ ਗਏ, ਲੱਖਾਂ ਸਾਵਣ ਵਰ ਗਏ, ਕਣੀ ਕਣੀ ਦਾ ਲੇਖਾ ਬਣਦਾ ਏ, ਕਿਹੜੀਆਂ ਅੱਖੀਆਂ ਚਾਵਨ ਡੁੱਲਿਆ ਕੀੜੀ ਦਾ। ਸੋ ਦੇਖੋ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਪੂਰਾ ਸਾਡਾ ਜੀਵਨ ਏ ਜਿਹੜਾ ਉਹਨੂੰ ਪੜਚੋਲਿਆ, ਔਰ ਉਹ ਜਿਹੜਾ ਭਰਮ ਜਿਹਦੇ ਵਿੱਚ ਅਸੀਂ ਹਾਂ ਉਹਦੇ ਚੋਂ ਸਾਨੂੰ ਬਾਹਰ ਕੱਢਿਆ ਕਿ ਭਰਮ ਚੋਂ ਬਾਹਰ ਨਿਕਲੋ, ਸ਼ੁਕਰਾਨਾ ਕਰੋ ਉਹਨਾਂ ਹੱਥਾਂ ਦਾ, ਉਹਨਾਂ ਕਰਨਹਾਰਾਂ ਦਾ ਜਿਹੜੇ ਸਾਨੂੰ ਕਰ ਕਰਕੇ ਪੇ ਦਿੰਦੇ ਨੇ। ਅਸੀਂ ਉਹਨਾਂ ਨੂੰ ਕੀ ਪੇ ਦਿੰਦੇ ਹਾਂ, ਸਾਰਾ ਪ੍ਰੋਫਿਟ ਸਾਰਾ ਲਾਹਾ ਸਾਰਾ ਮੁਨਾਫਾ ਤੇ ਵੱਡੀ ਕੰਪਨੀ ਔਰ ਵੱਡਾ ਬੰਦਾ ਲੈ ਕੇ ਜਾਂਦਾ, ਉਹਨਾਂ ਕੋਲ ਤੇ ਮਸਾਂ ਜੀਵਕਾ ਮਸਾਂ ਇੰਨਾ ਜਿੰਨੇ ਨਾਲ ਉਹ ਜਿਉਂਦੇ ਰਹਿਣ। ਬਿਲਕੁਲ ਜੀ ਮਾਨ ਜੀ, ਕੋਈ ਕੋਈ ਸਵਾਲ ਕੋਈ ਕਮੈਂਟ ਜਿਹੜੀ ਤੁਸੀਂ ਪਹਿਲੇ ਗੱਲ ਕੀਤੀ ਸੀ ਕਿ ਆਪਣਾ ਆਪ ਅਸੀਂ ਗਵਾਈ ਬੈਠੇ ਆ ਤੇ ਆਪਣਾ ਆਪ ਗਵਾ ਲੈਣਾ ਜਿਹੜਾ ਹੈਗਾ ਇਹਦੇ ਸੰਕਲਪ ਦੇ ਉੱਪਰ ਜੇ ਕੋਈ ਹੋਰ ਸਾਡੇ ਕੋਲ ਤਕਰੀਬਨ 6 ਕੁ ਮਿੰਟ ਬਕਾਇਆ ਨੇ ਉਹਦੇ ਬਾਰੇ ਜੇ ਕੁਛ ਹੋਰ ਤਸ਼ਰੀਹ ਕਰ ਸਕੋ ਤਾਂ ਜੀ। ਜੀ ਦੇਖੋ ਨਾ ਗਵਾਣਾ ਹੈ ਵੇ ਕਿ ਅਸੀਂ ਜੋ ਸਮਝ ਰਹੇ ਹਾਂ ਕਿ ਅਸੀਂ ਬਣਾਇਆ ਏ ਕੀ ਉਹ ਸਾਡੇ ਨਾਲ ਜਾਣਾ ਹੈ। ਅਸੀਂ ਜਦੋਂ ਸਾਹ ਇੱਕ ਪਲ ਨਾ ਆਇਆ ਤੇ ਸਾਡੀ ਤਿਆਰੀ ਹੈ ਜਾਣ ਦੀ। ਸੋ ਅਸੀਂ ਜਦੋਂ ਜਾਣਾ ਏ ਤੇ ਉਹ ਨਾਲ ਜਾਣਾ ਏ ਜੋ ਅਸੀਂ ਜਮ੍ਹਾਂ ਕੀਤਾ ਜੋ ਅਸੀਂ ਬਣਾਇਆ ਨਹੀਂ, ਤੇ ਫਿਰ ਜੋ ਅਸੀਂ ਬਣਾਇਆ ਐਕਚੁਲੀ ਉਹ ਸਾਰਾ ਵੇਲਾ ਅਸੀਂ ਗਵਾਇਆ, ਬਣਾਇਆ ਨਹੀਂ ਗਵਾਇਆ। ਉਹ ਵੇਲਾ ਅਸੀਂ ਆਪਣੇ ਵਰਗਿਆਂ ਦੇ ਨਾਲ ਜਿਉ ਲੈਂਦੇ, ਉਹ ਵੇਲਾ ਅਸੀਂ ਆਪਣੇ ਵਰਗਿਆਂ ਨੂੰ ਮਿਲ ਲੈਂਦੇ, ਅਸੀਂ ਕਿਸੇ ਦੇ ਨਾਲ ਬਹਿ ਕੇ ਕੋਈ ਦੁੱਖ ਸੁੱਖ ਹੀ ਫਰੋਲ ਲੈਂਦੇ ਤਾਂ ਤੇ ਗੱਲ ਬਣਦੀ। ਪਰ ਅਸੀਂ ਕੀ ਕੀਤਾ ਏ, ਅਸੀਂ ਜਮਾ ਜੋੜ ਕੀਤੀ ਏ, ਨੌਕਰੀ ਕੀਤੀ ਏ, ਪਹਿਲੇ ਪੜ੍ਹਾਈ ਕੀਤੀ ਏ, ਪੜ੍ਹਾਈ ਇਸ ਲਈ ਕੀਤੀ ਕਿ ਨੌਕਰੀ ਕਰਨੀ ਏ, ਪੜ੍ਹਾਈ ਇਸ ਲਈ ਨੀ ਕੀਤੀ ਕਿ ਜੀਵਨ ਸਮਝ ਬਣਾਉਣੀ ਏ, ਉਹ ਚੂਜ਼ ਕਰਨਾ ਏ, ਉਹ ਚੁਣਨਾ ਏ ਪੜ੍ਹਨ ਲਈ ਜਿਹਦੇ ਨਾਲ ਅੱਗੋਂ ਵੱਡੀ ਨੌਕਰੀ ਲੱਭੇ, ਢੇਰ ਧਨ ਕਮਾਇਆ ਜਾਏ। ਸੋ ਅਸੀਂ ਫਿਰ ਉਹ ਧਨ ਵੀ ਕਮਾ ਲਿਆ, ਉਹ ਧਨ ਕਮਾਉਣ ਦੇ ਵਿੱਚ ਔਰ ਉਸ ਪੜ੍ਹਾਈ ਕਰਨ ਦੇ ਵਿੱਚ ਔਰ ਉਹ ਨੌਕਰੀ ਕਰਨ ਦੇ ਵਿੱਚ ਸਾਨੂੰ ਇਹ ਹੋਸ਼ ਹੀ ਨਹੀਂ ਰਹੀ ਕਿ ਸਾਡੇ ਆਲ ਦੁਆਲੇ ਕੋਈ ਮਾਂ ਪਿਓ ਭੈਣ ਭਰਾ ਯਾਰ ਦੋਸਤ ਸਾਕ ਅੰਗ ਸਭ ਤੋਂ ਅਸੀਂ ਵੱਖਰੇ ਹੋ ਗਏ। ਹੁਣ ਜਦੋਂ ਉਹ ਸਾਰਾ ਜਮਾ ਜੋੜ ਕਰ ਲਈ ਉਹ ਵੇਲਾ ਤੇ ਵਾਪਸ ਨਹੀਂ ਆ ਸਕਦਾ ਨਾ, ਉਹ ਵੇਲਾ ਕਿੱਥੋਂ ਵਾਪਸ ਲਿਆਵਾਂਗੇ। ਸੋ ਅਸੀਂ ਬਣਾਇਆ ਨਹੀਂ, ਅਸੀਂ ਗਵਾਇਆ ਏ, ਅਸੀਂ ਘਾਟੇ ਵਿੱਚ ਆ। ਤੇ ਸ਼ਾਇਰੀ ਸਾਨੂੰ ਬਾਰ ਬਾਰ ਕਹਿੰਦੀ ਏ ਕਿ ਭਰਮ ਚੋਂ ਬਾਹਰ ਕਲੋ, ਜਿਹਨੂੰ ਸਮਝ ਰਹੇ ਹੋ ਕਿ ਬਣਾ ਰਹੇ ਹੋ ਤੁਸੀਂ ਬਣਾ ਨਹੀਂ ਰਹੇ, ਇਥੇ ਤੁਸੀਂ ਬੰਜਾ ਰਹੇ ਹੋ, ਆਪਣੇ ਹੱਥੀ ਤੁਸੀਂ ਗਵਾਉਂਦੇ ਹੋ ਪੇ ਸਾਰਾ ਕੁਛ। ਸੋ ਆਪਣੇ ਹੋਣ ਦਾ ਯਕੀਨ ਕਰੋ, ਸਾਨੂੰ ਰੱਬ ਨੇ ਸਾਨੂੰ ਇਸ ਕੁਦਰਤ ਨੇ ਹਰ ਚੀਜ਼ ਦੇ ਕੇ ਬਣਾਇਆ ਏ,
पांच तत विच किन्नी सत्या है। जे एक रुख इना काम कर सकदा एक जीवन दे विच, ते एक मनुख किन्ना काम कर सकदा जे ओनू ए सार होवे के मैं कौन हां। ते वाद बारे ही नजम साहब दी काफी है, वा सा मेंढा वा सा तेंडा, कि हवा मेरा भी सा है, हवा तेरा भी सा है। असा रुख टुरने जिथा पैर तरने उथे जड़ फड़ने, असि टुरदे होए रुख हां। मनुख है जड़ा वो टुरदा होया रुख है ना, जिथे पैर रखदा है उथे जड़ फड़ लैंदा। हुण किन्ने किन्नी हलकत है जिहड़ी अपने इलाके छड़ के ते परदेसां दे विच आबाद है। खैर पाले आ खैर कर देवना है, धरती अपने विच समान माणी आप धरती ए दमा दम ए बनाए। धरती साडे विच ही, असि धरती विच आ, मिट्टी तो बने आ ना। तू है सा आवण मैं हां सा जावण। देखो हुण तू जो कुल है, जो टोटैलिटी है, जो वननेस है, तू है सा आवण तू हां है, मैं हां सा जावण। मैं ईगो इकला, मैं इनकार हां। असा त्रेल त्रुप के सत पाणिया दे, अखी बालां दी जाग सत रंग करनी, तुप थार उड़ना थार थार वरना, पाही रास करने पैरों वाणिया दे। असी त्रेल दे त्रुप के हां, त्रेल तुसी दे की कहने उनु सिजू ड्रॉप्स जिहड़ा आसमान तो रात वेले असी वेखने आ, सवेरे वेखने आ, ते पत्रां दे उत्ते छोटे छोटे पानी दे त्रुपके होंदे ने ताजे बिलकुल। कहिंदे ऐसा त्रेल त्रुपके सत पाणिया दे, अखी बालां दी जाग सत रंग करनी। असी अपनी अखां दे विच सत रंगी जाग लियाउणी है। साडियां ती अखां ही बेरंग हो गईयां ने, साह पता नहीं साडा किथे पिया जांदा है ते किथे उगास पिया करदा। धुप थार उड़ना, गर्म हो के असी धुप दे वांग उड़ना है, उत्ते जाके ठंडिया हो के ठार थार वरना, फिर असी ठंडिया हो के वरना है। ए ट्रांसफॉर्म हो रही ने ना चीजा। पाहे रास करने पैरों वाणिया दे, ते ओ जेडे कीड़ी वर्गी हलकत, जेड़ा निमाणा कमेर मेल जो साडे लई उगांदा बनांदा है पिया, असी उन्हां लई रावां ने जेड़ियां ओ साफ करनिया ने। पर ये रावां असी तां साफ करांगे ना जदों भरम तो बाहर निकलांगे। असि ते भरम दे विच ही बाहर नहीं निकलदे कि मैं हां, बस मैं ही हां, होर कोई है ही नहीं है। सो ए काफी असि पूरी पढ़ देने आ। वा सा मेंढा वा सा तेंडा, असा रुख टुरने जिथा पैर धरने उथे जड़ फड़नी। खैर पाले आ खैर कर देवनाए, धरती अपने विच समान माणी आप धरती ये दमा दम में बनाए। तू है सा आवण मैं हां सा जावण, असा त्रेल त्रुप के सत पाणिया दे, अखी बालां दी जाग सत रंग करनी, धुप थार उड़ना ठार थार वरना, पाहे रास करने पैरुनिया दे। बहुत मेहरबानी जी। जी मान जी, बहुत बहुत कबाल, बहुत दार्शनिक, बहुत फिलोसॉफिकल। मेरा नहीं ख्याल मैं उन्हों किसी तरीके ना संभव कर सकता। साड़ा टाइम जेड़ा है वो लगभग ओवर होने वाला है। मेरे अगले साथी माइक्रोफोन लेके तैयार ने। मैं अपने सारे स्रोतों को इजाजत लैन तो पहला फिर एक बारी डॉक्टर कादरी जी का, प्रोफेसर कादरी जी का बहुत शुक्रगुजार है, बहुत ऋणी है जिन्होंने इन्ना खूबसूरत व्याख्यान सानू सुन दिता। इन्ना ही मंजूर करना, एदा लिंक बनेगा ते सब नाल शेयर हो जाएगा। बहुत मेहरबानी, बहुत शुक्रिया, और उम्मीद करांगे कि जल्दी से जल्दी फिर किसी बड़े सबब बने ते दोबारा तुहाडे कोल खोज छोर जानन दा मौका मिले। दोस्तों एदे नाल ही अज दा प्रोग्राम समाप्त करन दी इजाजत दिओ। अगले प्रोग्राम दी तुहानू दावत देंदा होया तुहाडे कोल जा जावांगा। रब